जी का खालसा वाहिगुरू जी की फतेह। तुसी जुड़ चुके हैगे आ लीगल मैटर्स विद जुबेर रशीद। सो इस हफ्ते आपां कवर करूंगे दो तीन टॉपिका कि होम ऑफिस ने रिलीज़ किया 5 पॉइंट प्लान जिहड़ा इमीग्रेशन कंट्रोल करने लई, स्टूडेंटा दे मसले दे उत्ते भी गल करी जाऊगी, रवांडा अपडेट जो कि पार्लियामेंट दे विच जो गल्लां हुंदियां कि रवांडा दे विच भेजे जाऊगे जिहड़े इमीग्रेंट्स, उहनां दे नाल भी इस टॉपिक के उत्ते गल करी जाऊगी। तो एक होर भी टॉपिक हैगा जरा वन इन वन आउट जो कि पार्लियामेंट के ऋषि सुनक उन्होंने कहा हैगा, वो उत्ते भी थोड़े टच करूँगे आप। सो आप स्वागत करते हैं रशीद जुबेर रशीद जी का। सो जुबेर जी सत श्रीकाल जी। सलाम सत श्री अकाल एंड थैंक यू वेरी मच एंड थैंक यू वेरी मच भाजी फॉर जॉइनिंग अस टुडे। तुसा जेडे इमीग्रेशन दी करंट इशू चल रहे जिन्हों लैके पूरे कंट्री एक पैनिक मोड आ गया, जेडे मिनिस्टर हैं वो आ जा रहे हैं पार्लीमेंट तो, बिकॉज दिस इज सच अ इनसेंसिटिव इशू। तो अज आप इन सारे टॉपिक नू टच करांगे। सब तो इंपोर्टेंट चीज़ तुसा खुद ही दस दी आ, 5 पॉइंट यूके इमीग्रेशन प्लान अनाउंसड ऑन 5th of December जी। 5 दिसंबर नू होम ऑफिस दी तरफों, 5 दिसंबर नू प्राइम मिनिस्टर दी तरफों, 5 दिसंबर नू जेम्स क्लेवरली जेड़े नवा सैकटरी होम सैकटरी हैगा उन्हें अनाउंस किया एक प्लान। वो प्लान की आ, वो प्लान किन्ना किन्ना लोगों ने अफेक्ट करेगा, वो प्लान से स्टूडेंट वास्ते हैगा या वर्क परमिट वाले वास्ते हैगा या किन्ना लोगों वास्ते हैगा। अज अपनी कम्यूनिटी विच इस प्रोग्राम के थ्रू स्कॉय 775 के थ्रू जोड़े लोग इस द्वारे दिलचस्पी रखते हैं, पहली गल है तो साढ़े को सवाल करन ते नालों नाल आपां उन्होंने जवाब देते देवांगे, ठीक है। तो बाकी जो भी मसले मसायल आपां एज वी गो अलोंग दसांगे। सो असी थोड़े इसकी खोज करूँगे जो भी अपना होम ऑफिस ने जरा नव अनाउंसमेंट की हैगी, कॉल लाइनस भी खुले है। सो 01212690064 के उत्ते कॉन्टैक्ट कर सकते हैं तो असी गलबात कर सकते जुबेर जी के नाल। सो जुबेर जी थोड़े दसो कि न्यू रूल्स है की है। बिल्कुल भाजी, भाजी होया कि पिछले साल तो लैके हज तक जरा नैट माइग्रेशन रेट आ, सारा जरा मुद्दा सारा डिस्प्यूट आ, सारा जरा पैनिक चल रहा, सारा जरा अफरा तफरी आ, वो उस वजह तो हो गई आ। गवर्नमेंट ने जदों हिसाब किताब कढ़िया किन्ने लोग यूके के अंदर आए और किन्ने लोग यूके तो छड़ के गए जी, जो इसका डिफरेंस कढ़िया वो फिगर्स वो जड़े स्टैटिस्टिक्स हैं वो बड़े हॉरीबल सन, वो गवर्नमेंट के जो टारगेट तो कई गुना ज़्यादा बार सन जी। उस गवर्नमेंट ने जड़ी उन्होंने गवर्नमेंट नू जड़े ऑपोजिशन बेंचिस तो पब्लिक तो काफ़ी क्रिटिसिजम फेस करना पाया, हुण गवर्नमेंट ने वो चीज़ नू कट करने वास्ते अपना टारगेट मीट करने वास्ते अपनी ब्रिटिश पब्लिक नू शांत करने वास्ते अपनी पोलिटिकल सीटा नू या इलेक्शन नू कंट्रोल करने वास्ते सीटा सिक्योर करने वास्ते एक नवा 5 पॉइंट यूके इमीग्रेशन प्लान दिता। उस प्लान सब तो जी पहली चीज़ हैगी हेल्थ केयर वर्कर वीजे नू रखा गया। गवर्नमेंट का मनना गा जड़ा कोविड के दिनों उन्होंने एक NHS या हेल्थ केयर सैक्टर का गैप फिल करने वास्ते जी यूके हेल्थ केयर वर्कर वीजा इंट्रोड्यूस किया। गवर्नमेंट समझ रही आ कि वह प्लैन तो सी हेल्थ केयर वर्कर वास्ते, लेकिन उसके नाल फैम बंदे जोड़े हेल्थ केयर वर्कर से आए उसका अब्यूज़ होया, उन्होंने अपनिया फैमलिया बालिया बुलाया इतने, ठीक है। अगर 1 लाख वीज़ा लगा हेल्थ केयर का तो 1.25 लाख नाल डिपेंडेंट आ गए, तो जिस की वजह तो गवर्नमेंट कह रही है कि उस वीजे कैटेगरी की वजह तो यूके नैट माइग्रेशन रेट बढ़ने बहुत ज़्यादा इंपोर्टेंट रोल प्ले किया। उसकी मिसाल मैं यो देना वा, जितने भी स्किल वर्कर वीजे लगे माइग्रेशन कमेटी के मुताबिक 68% जड़े वर्क परमिट अगे वो हेल्थ केयर वर्कर वीजे दे अगे, विच इज़ क्वाइट हाई, वेरी वेरी हाई। पहला पॉइंट जी माइग्रेशन कमेटी ने, माइग्रेशन मैक कमेटी ही होंगी आ जी गवर्नमेंट ने एडवाइस करती आ कि यूके इमीग्रेशन किस तरीके चलनी चाहिए आ या किस तरीके कंट्रोल होनी होगी फ्यूचर में। तो माइग्रेशन कमेटी ने यह दसिया कि यह तुसां दे जड़े गवर्नमेंट ने जड़ा वीज़ा की स्कीम खोली सी उसका यह ड्रास्टिक अफेक्ट आए, ठीक है। इट डिड हैल्प NHS, इट हैज़ कंट्रीब्यूटिड अ लॉट एज वैल, लेकिन नाल जी माइग्रेशन रेट है वह बढ़ गया।
सो गवर्नमेंट देख रही हैगी है कि इमिग्रेशन दे थ्रू यू गेट 100,000 वीज़ेस एंड 125,000 डिपेंडेंट वीज़ेस That's right. दे नाल आउंदे है That's what the figure जिदे says, विच yeah. नॉट जस्ट अ स्पाउस बट चिल्ड्रन आर That's कमिंग एंड right. अदर पीपल आर कमिंग एज वेल ते गवर्नमेंट ने मनना के जेडे हेल्थ केयर सन उन्हां दे नाल नाल फैमिलियां ने पूरी पूरी फैमिलियां ने माइग्रेट किया जहाज़ों के जहाज भर के आए और सब तो ज़्यादा जेडे कह रहे जिस देश तो आए उस इंडिया ते नाइजेरिया टॉप ते है ओके दैट्स वॉट द स्टैटिस्टिक सेज सो सब तो जिदा ज़्यादा इंडिया ते नाइजीरिया तो माइग्रेशन आई है ज़्यादा हुई है उस तो अलावा पाकिस्तान जा होर जी उन्होंने देशों तो भी आई है श्रीलंका तो भी आई है लेकिन हेल्थ केयर ज़्यादा जी मैं माइग्रेशन कमेटी की रिपोर्ट जी 13 तो दिसंबर में इशू हुई है जी इस अनुसार ज़्यादा इंडिया नाइजीरिया श्रीलंका फिलिपीन फिर पाकिस्तान का नंबर आता इन्होंने देशों तो ज़्यादा बंदे आए हुण आपां देखदे हां जदों हस्पताल जांदे कोई मैडिकल एमरजेंसी हुंदी है या हस्पतालां दे विच भी साउथ इंडियन जां इंडियन कल्चर दे पीपल काफ़ी आ रहे हैं यू सी देम या दे आर लुकिंग आफ्टर द हेल्थ सिस्टम दैट्स राइट सो बेनिफिशियल भी होया गवर्नमेंट एज यू सैड ऑफ कोविड दे विच जदों घाट सीगी हेल्थ केयर दियां डॉक्टरां दियां ते जी बिल्कुल तुसीं ठीक आख्या भाजी पहला जिहड़ा पॉइंट हैगा हुकूमत ने जिहड़ा हिट कीता अपने 5 पॉइंट वो हेल्थ केयर वर्कर वीजे नू उसकी रोक लाई आ उसते एक बाउंड्री सैट की आ कि स्प्रिंग 2024 तो जरा 1 अप्रैल बनता जोड़े हेल्थ केयर आवनगे उस कल आवनगे नाल डिपेंडेंट बच्चे या अपने स्पाउस नहीं लैके आवनगे ओके उन्होंने कुछ दसिया कि थोड़े टाइम बाद अपने हेल्थ केयर के प्रोफेशन तो मानते हैं कि 5 साल का कॉन्ट्रैक्ट 2 साल का कॉन्ट्रैक्ट उस तो बाद की हो सकता जी राइट गवर्नमेंट ने सिर्फ ये अनाउंस किया दिसंबर के महीने 5 दिसंबर नूं कि हेल्थ केयर वर्कर वीजे ते बड़े बाली बंदे आए नाल डिपेंडेंट आए हुण इन्हां दे जिहड़े डिपेंडेंट हन अप्रैल तो बाद असीं इन्हां नूं अलाउ नहीं करांगे सो बिल्कुल स्टॉप कीते जाऊंगे किन्ने अरसे वास्ते होगा वी डोंट नो येट जी सो साडे नाल इक कॉलर जुड़ चुके हैं जी असीं सुणदे हां कॉल नूं हेलो सत श्री अकाल जी तुसीं जुड़ चुके जी जबेर जी दे नाल ते तुसीं अपना सवाल पेश करो जी हाँ जी सवाल यह है जी कि एक फैमिली वीजा लैके आना चाह रहे हैं कितना फंड शो करना पड़ेगा इंडिया को इतने आने बिजनेस शो करने बिजनेस लैंड वास्ते हेलो सॉरी तुसी एक बार दोबारा रिपीट कर दियो सवाल नु जी एक फैमिली इंडिया तो दिल्ली से इतने अपना बिजनेस ले और बिजनेस सेटअप करना चाहती है कितना पैसा शो करना पड़ेगा इंडिया को इतने वीजा लैंड वास्ते ठीक है भाजी भाजी का सवाल यह है कि इंडिया तो फैमिली आना चाहती है बिजनेस करने वास्ते यूके ये सवाल है भाजी सुना ओके भाजी जरा बिजनेस वीज़ा आगा यूके आस्ता इसका ना आगा इनोवेटर फाउंडर वीज़ा जरा अज की डेट वीज़ा चल रहा इसका ना इनोवेटर फाउंडर वीज़ा अगर कोई भी फैमिली आ जिस कोई बिजनेस प्लान आगा जरा इनोवेटिव होवे जरा स्केलेबल होवे जरा वाइबल होवे और घटो घट उस प्लान के मुताबिक उस को इन्वेस्टमेंट हो और अंग्रेजी में करीब जी कितना पैसा चाहिए उसते जी इन्वेस्टमेंट चाहिए आ बिजनेस प्लान से डिपेंड करती है पहले इसकी हद सी 50,000 पाउंड नाउ हुकूमत कह रही है मिनिमम मैक्सीम कुछ नहीं आ अगर तुसा दा बिजनेस आइडिया 30,000 पाउंड सरक जाता तो 30,000 पाउंड लैके आओ 1,00,000 पाउंड चाहिए तो 1,00,000 पाउंड लैके आओ ठीक है तो जो अज की डेट बिजनेस वीज़ा चल रहा उसका नाम है इनोवेटर फाउंडर वीज़ा तो वो चल रहा ठीक है तो बाकी मजीद अगर तुसानू जानकारी चाहिए आ तो तुम स्टूडियो तो नंबर ले सकते हो क्योंकि अगर अभी पूरा अभी प्रोग्राम करिए इस वीजे से फिर भी टाइम थोड़ा पै जाऊगा ठीक है भाजी थैंक यू बाबा थैंक यू सो जिदा जबेर जी ने दसिया जरा वीज़ा हमने गलबात हो रही थी दस नो मिनिमम और मैक्सिमम एनीमो मेरे ख्याल में पहला पहले 50,000 की होंगी सी रिक्वायरमेंट इफ यू हैव 50,000 पाउंड और तुम यूके आना चाहते हो बिजनेस करने या यूके स्विच करना चाहते हो तो अपना बिजनेस प्लान जिसकी 3 शर्त आ गई द बिजनेस प्लान मस्ट बी स्केलेबल इनोवेटिव वाइबल ये तीनों चीज़ा आ गई तुम अपना बिजनेस प्लान इतने की इंडोरसिंग बाडियाँ दोगे जी अज की डेट 4 इंडोरसिंग बाडीज़ आ गई 4 डिपार्टमेंट आ गए 4 तुम कह लो कंपनियाँ आ गई जिन्ह ने होम ऑफिस ने अपरूव किया पाया अगर वो खुश होए तुम्हारे बिजनेस प्लान जिस 3 क्वालिटीज पाई जावन द बिजनेस प्लान मस्ट बी इनोवेटिव स्केलेबल एंड वाइबल ये अगर 3 चीज़ा होवन और उस प्लान के मुताबिक तुम इन्वेस्टमेंट हो तो फिर वो तुम्हारा प्लान तो इंडोर्स करेंगे फिर तुम वीज़ा अप्लाई कर सकते हो
ਤੇ ਵੀਜ਼ਾ ਕਿੰਨੇ ਟਾਈਮ ਦਾ ਲੱਗਦਾ ਜੀ ਸਰ ਵੀਜ਼ਾ ਇਹ ਲੱਗਦਾ 3 ਸਾਲ ਦਾ ਔਰ 3 ਸਾਲਾਂ ਬਾਅਦ ਮਜ਼ੇ ਦੀ ਗੱਲ ਹੈ ਤੁਸੀਂ ਪੱਕੇ ਵੀ ਹੋ ਸਕਦੇ ਹੋ ਓਕੇ ਇਹ ਵਾਹਿਦ ਵੀਜ਼ਾ ਹੈਗਾ ਜਿਸ 3 ਸਾਲਾਂ 'ਚ ਬੰਦਾ PR ਜਾਂ ILR ਪੱਕੀ ਮੋਹਰ ਲੈ ਸਕਦਾ ਓਬਵੀਅਸਲੀ ਤੁਹਾਨੂੰ ਰੂਲਸ ਐਂਡ ਰੈਗੂਲੇਸ਼ਨ ਦੇ ਅਕੋਰਡਿੰਗ ਤੇ ਬਿਜ਼ਨਸ ਸਕਸੈਸ ਵੀ ਹੋਣਾ ਚਾਹੀਦਾ ਉਹ ਚੀਜ਼ਾਂ ਅਕਾਊਂਟੇਬਿਲਟੀ 'ਚ ਵੀ ਹੈਗੇ ਜੀ ਉਹ ਬਿਲਕੁਲ ਹੋਮ ਆਫਿਸ ਦੀ ਜਿਹੜੀ ਇੰਡੋਰਸਿੰਗ ਬਾਡੀਜ਼ ਹਨ ਹੋਮ ਆਫਿਸ ਤੋਂ ਜਿਹੜੀ ਮਨਜ਼ੂਰ ਸ਼ੁਦਾ ਇਹ 4 ਕੰਪਨੀਆਂ ਆਗੀਆਂ ਠੀਕ ਆ ਉਹਨਾਂ ਦੀ ਵੈਬਸਾਈਟ 'ਤੇ ਡਿਟੇਲ ਵੀ ਹੈਗੀ ਆ ਇਹਨੂੰ ਕਹਿੰਦੇ ਚੈੱਕ ਪੁਆਇੰਟ ਠੀਕ ਆ ਅਗਰ ਤੁਸੀਂ ਉਹ ਕੰਪਨੀਆਂ ਹਰ ਮਹੀਨੇ ਪੈਸੇ ਚਾਰਜ ਕਰਨਗੀਆਂ ਠੀਕ ਆ ਔਰ ਤੁਹਾਡਾ ਬਿਜ਼ਨਸ ਹਰ 2 ਮਹੀਨੇ ਬਾਅਦ ਜਾਂ 3 ਮਹੀਨੇ ਬਾਅਦ ਆ ਕੇ ਚੈੱਕ ਕਰਨਗੀਆਂ ਠੀਕ ਆ ਅਤੇ ਆਈ ਥਿੰਕ ਅਸੀਂ ਉਸ 'ਤੇ ਕਿਸੇ ਹੋਰ ਦਿਨ ਵੀ ਲੰਬਾ ਚੌੜਾ ਪ੍ਰੋਗਰਾਮ ਕਰ ਸਕਦੇ ਹਾਂ ਅੱਜ ਜਿਹੜਾ ਪ੍ਰੋਗਰਾਮ ਦਾ ਮੇਨ ਪੁਆਇੰਟ ਮੁੱਦਾ ਹੈਗਾ ਕਿ ਜਿਹੜੇ ਹਕੂਮਤ ਦੇ 5 ਪੁਆਇੰਟ UK ਇਮੀਗ੍ਰੇਸ਼ਨ ਆ ਉਹ ਕੀ ਹੈਗਾ ਪਹਿਲੀ ਅਸਾਂ ਨੇ ਗੱਲ ਕੀਤੀ ਆ ਹੈਲਥ ਕੇਅਰ ਵਰਕਰ ਵੀਜ਼ਾ ਔਰ ਜਿਸ ਨੂੰ ਹਕੂਮਤ ਨੇ ਡਿਪੈਂਡੈਂਟ ਬੰਦ ਕਰਨਾ ਦੂਜਾ ਜਿਹੜਾ ਇੰਪੋਰਟੈਂਟ ਪੁਆਇੰਟ ਹੈਗਾ ਸਪਰਿੰਗ 2024 ਤੋਂ ਅਪ੍ਰੈਲ 2024 ਤੋਂ ਹੈਲਥ ਕੇਅਰ ਵਰਕਰ ਵੀਜ਼ਾ ਤੋਂ ਇਲਾਵਾ ਜਿਹੜੇ ਵੀਜ਼ੇ ਹੈਗੇ ਵਰਕ ਪਰਮਿਟ ਵਾਲੇ ਜਿਸ ਦੀ ਮਿਨੀਮਮ ਸੈਲਰੀ ਘੱਟੋ ਘੱਟ 26,200 ਆ ਹਕੂਮਤ ਕਹਿ ਰਹੀ ਆ ਇਹਨੂੰ ਅਸੀਂ 38,700 'ਤੇ ਲੈ ਕੇ ਜਾਵਾਂਗੇ ਇਹ ਵੀ ਇੱਕ ਬਹੁਤ ਵੱਡੀ ਖਬਰ ਇੱਕ ਬਹੁਤ ਵੱਡੀ ਚੀਜ਼ ਇੰਪਲੋਇਰ ਵਾਸਤੇ ਹੈਗੀ ਆ ਕਿਉਂਕਿ ਇਤਨਾ ਜ਼ਿਆਦਾ ਪੈਸਾ ਇੰਪਲੋਇਰ ਇਤਨੀ ਸੈਲਰੀ ਇੰਪਲੋਇਰ ਦੇ ਕੇ ਖੁਸ਼ ਨਹੀਂ ਹੈਗਾ ਸਪੈਸ਼ਲੀ ਟੂ ਸਮਵਨ ਦੈਟ ਟਰੈਵਲਸ ਓਵਰ ਦੈਟਸ ਰਾਈਟ ਸੀਜ਼ ਕਿ ਜੀ ਬਾਹਰੋਂ ਆਉਂਦੇ ਆ ਤੇ ਨੀਡ ਟੂ ਹੈਵ ਦ ਸਕਿੱਲ ਥੋੜ੍ਹਾ ਟਾਈਮ ਟ੍ਰੇਨਿੰਗ ਤੇ ਲੱਗਦੀ ਹੈ ਐਕਸਪੀਰੀਅੰਸ ਵੱਧਦਾ ਇੱਕ ਇੰਪਲੋਇਰ ਟੂ ਪੇ ਦਮ 38,700 ਇੱਕ ਬਹੁਤ ਵੱਡੀ ਗੱਲ ਐਗਜੈਕਟਲੀ ਇੱਕ ਵਾਰੀ 18,000 ਤੋਂ 600 ਤੋਂ ਇਨਕਰੀਜ਼ ਕਰਕੇ ਇੰਨਾ ਜ਼ਿਆਦਾ ਅਮਾਊਂਟ ਤੇ ਬਹੁਤ ਮਿਲਣਾ 18,600 ਤੇ ਵੀ ਆਉਂਦੇ ਆ ਉਹ ਬ੍ਰਿਟਿਸ਼ ਸਪਾਊਸ ਵਾਸਤੇ ਹੈਗਾ ਜੀ 18,600 ਜਿਹੜੀ ਹੈਗੀ ਆ ਐਟ ਦਾ ਮੋਮੈਂਟ ਅਗਰ ਤੁਸੀਂ UK ਤੋਂ ਬਾਹਰ ਤੋਂ ਸ਼ਾਦੀ ਕਰਦੇ ਹੋ ਕਿਸੇ ਬੰਦੇ ਨੂੰ ਬੁਲਾਉਣਾ ਚਾਹੁੰਦੇ ਹੋ ਜੀ ਤੇ ਸੈਲਰੀ ਫਰੈਸ਼ ਹੋਲ 18,600 ਹੋ ਗਈ ਆ ਓਕੇ ਅਤੇ ਹਕੂਮਤ ਕਹਿ ਰਹੀ ਆ ਪਿਛਲੇ 7-8 ਸਾਲਾਂ ਤੋਂ 10 ਸਾਲਾਂ ਤੋਂ ਇਹ ਸੈਲਰੀ ਥਰੈਸ਼ਹੋਲਡ ਬ੍ਰਿਟਿਸ਼ ਬੰਦਿਆਂ ਦੀ ਨਹੀਂ ਵਧੀ ਅਤੇ ਹਕੂਮਤ ਨੇ ਇਹਨੂੰ ਵੀ ਚੱਕ ਕੇ 18,600 ਤੋਂ ਲੈ ਕੇ 38,700 ਕਰ ਦਿੱਤੀ ਆ ਜਿਸ ਦੀ ਵਜ੍ਹਾ ਤੋਂ ਜਿਹੜੇ ਬ੍ਰਿਟਿਸ਼ ਸਪਾਊਸਿਸ ਅੱਗੇ ਜਿਹੜੇ UK ਦੇ ਬਾਹਰ ਕੱਚੇ ਬੰਦਿਆਂ ਨਾਲ ਜਾਂ ਜਿਹੜੇ UK ਤੋਂ ਬਾਹਰ ਨੋਨ ਬ੍ਰਿਟਿਸ਼ ਨਾਲ ਸ਼ਾਦੀ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਇੱਕ ਬੜੀ ਹੋ ਗਈ ਆ ਕਿ ਲਵ ਹੈਜ਼ ਟੂ ਬੀ ਫੋਰ ਰਿਚ ਪੀਪਲ ਓਨਲੀ That's what the rhetoric is going around. So it goes on your pocket, not what's in your heart these days. Exactly, yeah. So, ਜਿਹੜੀ ਤੁਸੀਂ ਹੁਣ ਸਪਾਊਸ ਦੀ ਵੀਜ਼ੇ ਦੀ ਗੱਲ ਕੀਤੀ ਸੀਗੀ ਨਾਲ ਦੀ ਨਾਲ ਮੇਰੇ ਖਿਆਲ ਨਾਲ ਤੁਹਾਨੂੰ ਪ੍ਰੋਪਰਟੀ ਵੀ ਹੋਣੀ ਚਾਹੀਦੀ ਹੈ ਐਡੀਸ਼ਨਲ ਥਿੰਗਸ ਵੀ ਹੋਣੀ ਚਾਹੀਦੀ ਹੈ ਉਸ ਵੀਜ਼ੇ ਕਿ ਇਕੱਲੇ ਇਨਕਮ 'ਤੇ ਨਹੀਂ ਫਿਲਹਾਲ ਤਾਂ ਉਹਨਾਂ ਇਨਕਮ ਦੀ ਜਿਹੜੀ ਥਰੈਸ਼ਹੋਲਡ ਹੈਗੀ ਆ ਫਰੋਮ 18,600 ਟੂ 38,700 ਇਹ ਉਹਨਾਂ ਬਹੁਤ ਵੱਡਾ ਇੱਕ ਜ਼ਿਆਦਾ ਇਜ਼ਾਫਾ ਕਰ ਦਿੱਤਾ ਇੱਕ ਬਹੁਤ ਵੱਡਾ ਜੰਪ ਕਰਤਾ ਇੱਕ ਵਾਰੀ ਸਾਰੇ ਸਪਾਊਸ ਜਿਹੜੇ ਹੁਣ ਪਲਾਨ ਕਰਦੇ ਵੈਡਿੰਗ ਕਰਨ ਨੂੰ ਮੈਨੂੰ ਲੱਗਦਾ ਛੇਤੀ ਛੇਤੀ ਵੈਡਿੰਗਸ ਕਾਫੀ ਹੋਊਗੀ ਐਗਜੈਕਟਲੀ ਅੱਛਾ ਇਹ ਭਾਜੀ ਤੀਜੀ ਇਹਦੀ ਪਲਾਨ ਦਾ ਹਿੱਸਾ ਸੀ ਚੌਥੀ ਗੱਲ ਉਹਨਾਂ ਆਖੀ ਕਿ ਜਿਹੜੀਆਂ UK ਦੇ ਅੰਦਰ ਬਹੁਤ ਸਾਰੀਆਂ ਜੋਬਾਂ ਜਿਹੜੀਆਂ ਹੈਗੀਆਂ ਜਿਹੜੀ ਮੈਕ ਕਮੇਟੀ ਅਨਾਊਂਸ ਕਰਦੀ ਆ ਉਹ ਸ਼ਾਰਟ ਓਕੂਪੇਸ਼ਨ ਲਿਸਟ 'ਤੇ ਹੈਗੀਆਂ ਸ਼ਾਰਟ ਓਕੂਪੇਸ਼ਨ ਲਿਸਟ ਦਾ ਮਤਲਬ ਇਹ ਹੁੰਦਾ ਐਸੀਆਂ ਜੋਬਾਂ ਜਿਸ ਵਿੱਚ ਸੈਲਰੀ ਰਿਡਕਸ਼ਨ ਦਾ ਇਨਸੈਂਟਿਵ ਹੁੰਦਾ ਯਾਨੀ ਕਿ ਜਿਹੜੀ ਆਮ ਜਾਬਾਂ ਕੋਲ ਜਿਹਨਾਂ ਦੀ ਰਿਕੁਆਇਰਮੈਂਟ 26,200 ਆ ਇਸ ਤੋਂ 20% ਘੱਟ ਸੈਲਰੀ 'ਤੇ ਜਾਬਾਂ ਹੁੰਦੀਆਂ ਅਤੇ ਗੌਰਮੈਂਟ ਇਹ ਵੀ ਕਹਿ ਰਹੀ ਆ ਕਿ ਇਹ 20% ਦਾ ਇਨਸੈਂਟਿਵ ਜਾਂ 20% ਦੀ ਡਿਸਕਾਊਂਟ ਜਿਹੜੀ ਮਿਲਦੀ ਆ ਸੈਲਰੀ ਉੱਤੇ ਇਹ ਵੀ ਖਤਮ ਕਰ ਦਿਉ ਸੋ 20% ਇਨਸੈਂਟਿਵ ਵਰਕਰ ਨੂੰ ਮਿਲਦਾ ਕਿ ਬਿਜ਼ਨਸ ਨੂੰ ਮਿਲਦਾ ਜੀ ਵੈਰੀ ਗੁੱਡ ਵਰਕਰ ਨੂੰ ਸੈਲਰੀ ਦੀ ਤਰਫ ਓਕੇ ਠੀਕ ਆ ਅਗਰ ਇੱਕ ਬੰਦੇ ਨੇ ਵਰਕ ਪਰਮਿਟ 'ਤੇ 26,200 ਦੀ ਸੈਲਰੀ ਲੈਣੀ ਆ ਅਤੇ ਇਸ ਦਾ 20% ਕੱਟ ਕੇ ਤੁਹਾਨੂੰ 21,000 ਜਾਂ 19,800 ਸਰਕ ਸਕਦਾ ਅਤੇ ਹਕੂਮਤ ਕਹਿ ਰਹੀ ਆ ਕਿ ਇਹ ਵੀ ਆਪਾਂ ਨੇ ਖਤਮ ਕਰਨਾ ਇਸ ਦੀ ਵਜ੍ਹਾ ਤੋਂ ਵੀ ਨੈੱਟ ਮਾਈਗ੍ਰੇਸ਼ਨ ਰੇਟ ਕਾਫੀ ਕੰਟਰੋਲ ਵਿੱਚ ਆ ਸਕਦੀ ਹੈਗੀ ਆ ਜੀ ਸੋ ਤੁਸੀਂ ਹੁਣ ਜਾਣ ਚੁੱਕੇ ਆ ਕਿ 20% ਡਿਸਕਾਊਂਟ ਜਿਹੜਾ ਵੀ ਹੈਗਾ ਉਹ ਵੀ ਇੱਕ ਅਬੋਲਿਸ਼ ਕਰਤਾ ਗਿਆ ਜੀ ਜਸਟ ਟੂ ਕੰਟਰੋਲ ਦ ਨੈੱਟ ਮਾਈਗ੍ਰੇਸ਼ਨ ਇਟਸ ਕ੍ਰੇਜ਼ੀ ਕਿ ਗਵਰਨਮੈਂਟ ਕਿੰਨਾ ਕਰ ਰਹੀ ਹੈ ਕਿ ਬੰਦੇ ਨੂੰ ਸਟੋਪ ਕਰਨ ਨੂੰ ਕਿ ਇਸ ਕੰਟਰੀ ਦੇ ਵਿੱਚ ਆਉਣ ਹਾਂ ਜੀ ਇਹ ਸਾਰੀਆਂ ਚੀਜ਼ਾਂ ਅਤੇ ਪੰਜਵੀਂ ਜਿਹੜੀ ਚੀਜ਼ ਆਖੀ ਆ ਜਿਹੜਾ ਸਟੂਡੈਂਟ ਵੀਜ਼ੇ ਦੇ ਦੁਆਰੇ ਕਿ ਜਿਹੜਾ ਗ੍ਰੈਜੂਏਟ ਰੂਟ ਵੀਜ਼ਾ ਹੁੰਦਾ 2 ਸਾਲ ਦਾ ਜਿਹੜਾ ਵਰਕ ਪਰਮਿਟ ਓਪਨ ਵਰਕ ਪਰਮਿਟ ਜਿਹਨੂੰ ਕਹੀਦਾ ਸਹੀ ਮਾਨਿਆਂ 'ਚ ਉਹ ਵੀ ਹਕੂਮਤ ਸੋਚ ਰਹੀ ਆ ਇਹਨੂੰ 2 ਸਾਲ ਤੋਂ ਘੱਟ ਕਰਕੇ ਜਾਂ 6 ਮਹੀਨੇ ਕਰ ਦਈਏ ਜਾਂ ਸ਼ਾਇਦ ਖਤਮ ਕਰ ਦਈਏ ਕਿਉਂਕਿ ਉਸ ਦੁਆਰੇ ਵੀ ਸਟੂਡੈਂਟ ਬਹੁਤ ਸਾਰੇ UK 'ਚ ਆਏ ਜਿਸ ਦੀ ਵਜ੍ਹਾ ਤੋਂ ਨੈੱਟ ਮਾਈਗ੍ਰੇਸ਼ਨ ਰੇਟ ਵਧਿਆ ਅਤੇ ਬੇਸਿਕਲੀ ਨੈੱਟ ਮਾਈਗ੍ਰੇਸ਼ਨ ਰੇਟ 2 ਬੰਦਿਆਂ ਦੀ ਵਜ੍ਹਾ ਤੋਂ ਵਧਾ 2 ਕੈਟਾਗਰੀ ਦੀ ਵਜ੍ਹਾ ਵਧਾ ਇੱਕ ਸਟੂਡੈਂਟਸ ਦੂਸਰਾ ਹੈਲਥ ਕੇਅਰ ਵਰਕਰ ਵੀਜ਼ੇ ਜੀ ਅਤੇ ਇਹਨਾਂ ਦੋਨਾਂ 'ਤੇ ਹਕੂਮਤ ਦਾ ਕਾਫੀ ਦਬਾਅ ਰਹੇਗਾ ਕਾਫੀ ਰਿਸਟ੍ਰਿਕਸ਼ਨ ਲੱਗਣਗੀਆਂ ਠੀਕ ਆ ਨਾਲੋ ਨਾਲ 5 ਪੁਆਇੰਟ ਤੋਂ ਇਲਾਵਾ ਹਕੂਮਤ ਨੇ ਦਸੰਬਰ ਤੋਂ ਪਹਿਲੇ ਜੁਲਾਈ ਵਿੱਚ ਇੱਕ ਹੋਰ ਅਨਾਊਂਸਮੈਂਟ ਕੀਤੀ ਸੀ ਜਿਹੜੀ ਕਿ ਕਾਫੀ ਲੋਕਾਂ ਨੂੰ ਹਿੱਟ ਕਰੂਗੀ
एक कि जो स्टूडेंट डिपेंडेंट होंगे 1 जनवरी 2024 तो वो डिपेंडेंट नहीं आवनगे। स्टूडेंट ने पढ़ने आना तो सिर्फ पढ़ाई करेगा, अपने बीवी बच्चे या स्पाउस नहीं आ सकता। सिर्फ वो बंदे आ सकते जोड़े से रिसर्च कोर्सिस, डॉक्टरेट कोर्सिस या PhD लैवल के कोर्सिस करेंगे। तो यह भी एक बहुत बड़ा दचका होएगा, खासकर अपने जोड़े पंजाबी बच्चे अगे, क्योंकि सारे PhD रिसर्च डॉक्टरेट लैवल से तो होंगे नहीं, ज़्यादा यंग बच्चे अगे, यंग बच्चे या बैचलर से होंगे या मास्टर्स करने होंगे। इस टॉपिक आप गल करते जी फीस भी होंगी है PhD या डॉक्टरेट या इदा के कोर्सेज की, वह भी ज़्यादा होंगी है पंजाबी या इंडियन या नाइजीरियन भी तुम कहते सके उन्हों कंट्रिया के इन्ना मनी नहीं होंगे कि बंदा इस लैवल तक स्टडी करे स्पेशली अब्रोड। सो मेरे हिसाब में एक दे जस्ट लुकिंग एट द कैलिबर ऑफ स्टूडेंट दैट इज कमिंग इन नाउ जस्ट टू ऑब्वियसली एज यू मैंशनड कि माइग्रेशन कंट्रोल से रखन। तो एक सवाल सेगा एक साढ़े शो तो पहला कहते कि फोन नहीं कर सकते, उन्होंने क्वेश्चन सेगा कि जो एक स्टूडेंट लीव करता अपने कोर्स में बिफोर द कोर्स इज फिनिश्ड, सो मानते हैं कि एक महीने इंट द कोर्स दे स्टॉप गोइंग टू द कॉलेज और यूनिवर्सिटी, कि होम ऑफिस उन्होंने कॉन्टैक्ट करती कि 60 डेज़ का टाइम दें कि 60 डेज़ के सू रिस्पोंस दो। उस 60 डेज़ के की हो सकता, कि केसिस लग सकते हैं, तो कोई अपील हो सकती है इस चीज़ की? वेरी गुड क्वेश्चन भाजी। ये जरा सवाल तुम पूछा ना, जो स्टूडेंट UK पढ़ने आता और अपना कोर्स कंप्लीट नहीं करता या यूनिवर्सिटी तो भगौड़ा हो जाता, तो फिर वो जी आ बीती होंगी आप उससे गल कर लेंगे। दिस इज वेरी वेरी क्रूशल क्वेश्चन। होंदा की है जो तो बच्चे यूनिवर्सिटी नहीं जाते, दो तरह की शिकायत लाती है यूनिवर्सिटी होम ऑफिस में। एक जोड़े बच्चे सिरे तो नहीं जाते, सिर एयरपोर्ट तो आए यूनिवर्सिटी कभी गए ही नहीं, उन्होंने वीजा स्ट्रेट अवे कैंसल होम ऑफिस कर रही है अजकल अज की डेट, जिन्होंने एनरोलमेंट एनरोलमेंट नहीं की, नहीं की। जोड़े बच्चे यूनिवर्सिटी जाते फीसा के कुरे फीसा के वजह तो या पुअर अटेंडेंस की वजह तो या अपनी किसी बीमारी की वजह तो, कई औरत प्रैगनेंट हो जाए, जोड़े इन कारण की वजह तो नहीं जा सकते यूनिवर्सिटी, तो यूनिवर्सिटी शिकायत लाती है होम ऑफिस में। होम ऑफिस उन्होंने 60 डेज़ का नोटिस दे दें कि लुक यू हैव 60 डेज़, आप दो महीने का टाइम हैगा, या अपना वीजा कैटेगरी स्विच करो या अपने देश वापस चले जाओ। ठीक है, तो यह उसका प्रोसीजर हैगा। इस डिसीजन के खिलाफ अपील या एडमिन रिव्यू नहीं आता, दिस इज द फुल एंड फाइनल डिसीजन। ठीक है, तो ये जरा चीज़ हैगी भी बहुत सारे स्टूडेंट अज की डेट बुरी तरह अफेक्ट कर रही है, तो काफ़ी स्टूडेंटा नहीं पता इस गल का, तो ताई आप चलो इस क्वेश्चन आप पेश किया सारे ऑडियंस से। बिल्कुल, तो जो जो हम बंद ने लीव किया अपनी यूनिवर्सिटी ने, इज द एनी वे टू गो बैक टू द यूनिवर्सिटी जो जो इस वेरी डिफिकल्ट वेरी गुड क्वेश्चन। जो एक यूनिवर्सिटी तो सू कवे तुम एक यूनिवर्सिटी तो विदड्रॉ हो जाए भगौड़े हो जाओ वट एवर रीजन, ठीक है, दूजी यूनिवर्सिटी इज अ वेरी वेरी लीस्ट लाइकली दूजी यूनिवर्सिटी तो सू दोबारा एडमिशन देगी, इट्स अ वेरी लीस्ट लाइकली जी। मैं तो नहीं देखा, सिर्फ एक दो यूनिवर्सिटी कॉलेज दे दें, बट दैट्स वेरी रेयर, कोई बहुत वही वो एक ही गल कहें UK छोड़ो अपने देश वापस जाओ, वो तो नवा वीजा लैके आ जाओ, जो कि मिल सकता दिक्कत नहीं हैगी, लेकिन साढ़े बच्चे उन्होंने दिमाग एक ही चीज़ आ, वंस दे स्टैप इन द कंट्री, एक दफा UK वालावन वापस जाना ही नहीं है, वापस ब्रिटिश पासपोर्ट लैके जाना, दैट्स द काइंड ऑफ मैंटैलिटी अवर साउथ एशियन स्टूडेंट है, कि एक दफा UK वड़ गए या तो बच्चा पैदा करना या इतने ब्रिटिश पासपोर्ट लेना या इतने कुड़ी ने शादी करनी, अदरवाइज पिछले जाना ही नहीं मुड़ के। जुबेर जी थोड़े जे ऑफ टॉपिक तो क्वेश्चन है, जरा अपना बच्चे का केस लगता कि आफ्टर 5 ईयर्स यू कैन अपलाई फॉर ए वीज़ा थ्रू योर चाइल्ड, उस केस से भी कोई पाबंदी लाई जाती है कि टाइटनिंग एनीथिंग या तुम्हें कुछ लगता कि आने वाले समय च उस पर भी कोई पाबंदी? जेडे 5 साल का भाजी तुम जिक्र किया दैट वॉज स्टेटलैस पॉलिसी, वो जी पंजाबी खासकर इंडियन नागरिकों से बनी सी। ठीक है, ठीक है जी, वो पॉलिसी हम 7 साल से चली गई है, इन्हू कहते हैं स्टेटलैस लॉ, ऑलरेडी चली गई 2022 चली गई सी। ठीक है, वह भी काफ़ी अब्यूज होया उस रूट का भी, तो वह हुकूमत ने 2022 तो कहता सी कि जेड़े बच्चे इंडियन नागरिकता तो इंडियन पेरेंट्स तो पैदा होंदे, अगर जेन्युइनली उन्हां दी बच्चियां दी नेशनैलिटी इंडियन नहीं होंदी वो अप्लाई कर सकते हैं। जेड़े झूठे मूठे लैटर लै लेंदे जिन्हों आपां नैक लैटर कहीदा नॉन एक्विजिशन सर्टिफिकेट,
ਉਹਨਾਂ ਨੂੰ ਨਹੀਂ ਮਿਲੇਗਾ ਸੋ ਜਿਹਨਾਂ ਜਿਹਨਾਂ ਨੂੰ ਫੁੱਲ ਪੇਪਰ ਵਰਕ ਹੁੰਦਾ ਕਿ ਹਾਂ ਇੱਥੇ ਬੋਰਨ ਹੋਇਆ ਸੀਗਾ ਚਾਈਲਡ ਇੱਥੇ ਦੇ ਗਰੂ ਅਪ ਦ ਸਕੂਲਸ ਐਂਡ ਐਵਰੀਥਿੰਗ ਲਾਈਕ ਦੈਟ ਉਹ ਸਾਰੇ ਸਬੂਤ ਪੇਸ਼ ਕਰਕੇ ਫੇਰ ਹੀ ਮਤਲਬ ਕੇਸ ਕੇਸ ਲਾਉਂਦੇ ਹਾਂ ਯੈਸ ਉਹ ਸਟੇਟਲੈਸ ਦਾ ਲਾਅ ਹੋਗਾ ਬਟ ਇਟ ਇਜ਼ ਵੈਰੀ ਡਿਫਿਕਲਟ ਕਿ ਪ੍ਰੂਵ ਕਰਨਾ ਕਿ ਮਾਂ ਪਿਓ ਇੰਡੀਅਨ ਅੱਗੇ ਅਤੇ ਬੱਚਾ ਕਿਉਂ ਨਹੀਂ ਇੰਡੀਅਨ ਹੋ ਸਕਦਾ ਅਤੇ ਜਿਹੜਾ ਪਹਿਲਾਂ ਇੱਕ ਫੜਕਾ ਲੈਟਰ ਲੈ ਕੇ ਤੁਸੀਂ ਨੈਸ਼ਨੈਲਿਟੀ ਸਟੇਟਲੈਸ ਦੀ ਅਪਲਾਈ ਕਰ ਲੈਂਦੇ ਸੋ ਉਹ ਗੌਰਮੈਂਟ ਨੇ ਖਤਮ ਕਰ ਦਿੱਤਾ ਉਹ ਐਬਿਊਜ਼ ਖਤਮ ਕਰ ਦਿੱਤਾ ਲਾਅ ਹੈਗਾ ਉਸਦਾ ਐਬਿਊਜ਼ ਖਤਮ ਹੋ ਗਿਆ ਅਤੇ ਉਹ ਹੁਣ 7 ਸਾਲਾਂ 'ਤੇ ਚਲਾ ਗਿਆ ਹੁਣ ਜਿੰਨੇ ਵੀ ਬੱਚੇ ਯੂਕੇ 'ਚ ਪੈਦਾ ਹੁੰਦੇ ਠੀਕ ਆ ਰਿਗਾਰਡਲੈਸ ਆਫ ਪੇਰੈਂਟ ਨੈਸ਼ਨੈਲਿਟੀ ਅਗਰ ਉਹ 7 ਸਾਲ 7 ਈਅਰ ਯੂਕੇ ਵਿੱਚ ਉਹ ਬੱਚਾ ਬਿਤਾ ਲਵੇ ਅਤੇ ਉਹਨੂੰ ਸਿੱਧਾ ਪੱਕੀ ਮੋਰ ਆਈ ਐਲ ਆਰ ਜਾਂ ਪੀ ਆਰ ਮਿਲ ਜਾਂਦੀ ਆ ਦੈਟਸ ਵਾਟ ਦਾ ਲਾਅ ਸਟੈਂਡ ਔਨ ਦਾ ਚਾਈਲਡ ਬੋਰਨ ਇਨ ਦੀ ਯੂਕੇ ਦੈਟਸ ਹਾਊ ਦਾ ਲਾਅ ਇੰਟਰਪ੍ਰੀਟਿਡ ਐਟ ਦ ਮੋਮੈਂਟ ਹਾਊ ਡਸ ਦੈਟ ਵਰਕ ਫੋਰ ਦ ਪੇਰੈਂਟਸ ਦੈਨ ਫੋਰ ਪੇਰੈਂਟਸ ਓਕੇ ਪੇਰੈਂਟਸ ਨੂੰ ਕੋਈ ਐਡਵਾਂਟੇਜ ਨਹੀਂ ਮਿਲੇਗਾ ਪੇਰੈਂਟਸ ਲੀਗਲੀ ਰਹੂ ਜਾਂ ਇਲੀਗਲੀ ਰਹੂ ਯੂਕੇ ਦੇ ਅੰਦਰ ਐਜ ਲੋਂਗ ਐਜ ਬੱਚੇ ਦਾ ਇੱਥੇ ਜਨਮ ਹੋ ਗਿਆ ਚਾਈਲਡ ਬੋਰਨ ਇਨ ਦੀ ਯੂਕੇ ਰਿਗਾਰਡਲੈਸ ਆਫ ਪੇਰੈਂਟ ਨੈਸ਼ਨੈਲਿਟੀ ਬੱਚਾ 7 ਸਾਲਾਂ ਬਾਅਦ ਭਲੇ ਲੋਫਲੀ ਰਹੇ ਅਨਲੋਫਲੀ ਰਹੇ ਲੀਗਲੀ ਇਲੀਗਲੀ ਰਹੇ 7 ਸਾਲਾਂ ਬਾਅਦ ਬੱਚੇ ਨੂੰ ਆਈ ਆਰ ਆਰ ਮਿਲ ਜਾਣੀ ਅੱਜ ਦੇ ਡੇਟ ਮੁਤਾਬਿਕ ਕੱਲ੍ਹ ਕੇ ਕਾਨੂੰਨ ਆਏਗਾ ਵੀ ਡੋਂਟ ਨੋ ਠੀਕ ਆ ਕਿਉਂਕਿ ਲੋਅ ਇੱਥੇ ਬੜੀ ਤੇਜ਼ੀ ਨਾਲ ਚੇਂਜ ਹੁੰਦਾ ਐਵਰੀ ਡੇ ਚੇਂਜ ਹੁੰਦਾ ਹੁਣ 5 ਤਰੀਕ ਤੋਂ ਕਿੰਨੇ ਚੇਂਜਸ ਇੱਕਦਮ ਹੀ ਬਣਾਤੇ ਇੱਕ ਹੋਰ ਟੋਪਿਕ ਜਾਣ ਤੋਂ ਪਹਿਲਾਂ ਆਪਾਂ ਜ਼ਰੂਰ ਕਹੂੰਗੇ ਇਫ ਐਨੀਬਡੀ ਹੈਜ਼ ਅ ਕੁਐਸਚਨ ਫੋਰ ਜ਼ੁਬੇਰ ਜੀ ਇੱਕ ਵਾਰੀ ਇੰਗਲਿਸ਼ 'ਚ ਮੈਂ ਕਹੂੰਗਾ ਅਤੇ ਇੱਕ ਵਾਰੀ ਪੰਜਾਬੀ 'ਚ ਕਿ ਕਿਸੇ ਕੋਲ ਸਵਾਲ ਹੈਗਾ ਜ਼ੁਬੇਰ ਜੀ ਕੋ ਤੁਸੀਂ ਫੋਨ ਕਰ ਸਕਦੇ ਸ਼ੋਅ ਦੇ ਵਿੱਚ 01212690064 ਅਤੇ ਆਪਾਂ ਆਉਂਦੇ ਹਾਂ ਰਵਾਂਡਾ ਅਪਡੇਟ 'ਤੇ ਜੀ ਜੀ ਕਿ ਰਵਾਂਡਾ ਨੂੰ ਕਹਿੰਦੇ ਕਿ ਵੀ ਕੈਨ ਸੈਂਡ ਐਵਰੀਵਨ ਟੂ ਰਵਾਂਡਾ ਆਈ ਥਿੰਕ 300,000 ਜਾਂ ਇੱਦਾਂ ਕੁਛ ਦੀ ਗੱਲ ਹੋ ਰਹੀ ਆ ਓਕੇ ਭਾਜੀ ਦੇਖੋ ਦੋ ਚੀਜ਼ਾਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਜਾਂ ਪਿਛਲੇ ਇੱਕ ਮਹੀਨੇ ਤੋਂ ਨਜ਼ਰ ਆ ਰਹੀਆਂ ਬਹੁਤ ਸਟ੍ਰੈਸਫੁਲ ਲੱਗਦਾ ਟੋਪਿਕ ਇਟ ਇਜ਼ ਵੈਰੀ ਵੈਰੀ ਇਮੀਗ੍ਰੇਸ਼ਨ ਦਾ ਜਿਹਨੂੰ ਨਹੀਂ ਵੀ ਪਤਾ ਸੀ ਨਾ ਅੱਜ ਦੀ ਡੇਟ 'ਚ ਉਹ ਬੰਦਾ ਵੀ ਇਮੀਗ੍ਰੇਸ਼ਨ 'ਚ ਆਪਣੀ ਦਿਲਚਸਪੀ ਜਾਂ ਆਪਣਾ ਇੰਟਰਸਟ ਸ਼ੋਅ ਕਰ ਰਿਹਾ ਕਿਉਂਕਿ ਸੋਸ਼ਲ ਮੀਡੀਆ ਤੋਂ ਲੈ ਕੇ ਨੈਸ਼ਨਲ ਮੀਡੀਆ ਤੋਂ ਲੈ ਕੇ ਪੂਰੀ ਦੁਨੀਆ ਦੇ ਮੀਡੀਆ ਵਿੱਚ ਯੂਕੇ ਦੀ ਇਮੀਗ੍ਰੇਸ਼ਨ ਪਾਲਿਸੀ ਇਸ ਟਾਈਮ ਡਿਸਕਸ ਹੋ ਰਹੀ ਆ ਕਿਉਂਕਿ ਯੂਕੇ ਪੂਰੇ ਯੂਰਪ ਦਾ ਇੱਕ ਹੱਬ ਹੈਗਾ ਯੂਕੇ ਪੂਰੇ ਯੂਰਪ ਦੀ ਨਜ਼ਰ ਇੱਥੇ ਪੈਂਦੀ ਆ ਲੰਡਨ ਵਿੱਚ ਕੈਪੀਟਲ ਵਿੱਚ ਯੂਕੇ ਪੂਰੀ ਯੂਰਪ ਵਿੱਚ ਤੁਸੀਂ ਘੁੰਮ ਲਓ ਬੰਦੇ ਦੀ ਮਨ 'ਚ ਇੱਛਾ ਹੁੰਦੀ ਆ ਕਿ ਇੱਕ ਦਫ਼ਾ ਮੈਂ ਲੰਡਨ ਜ਼ਰੂਰ ਜਾਣਾ ਹੈਗਾ ਜਾਂ ਮੈਂ ਆਪਣੇ ਪਾਸਪੋਰਟ 'ਤੇ ਲੰਡਨ ਏਅਰਪੋਰਟ ਦਾ ਜਾਂ ਯੂਕੇ ਦੀ ਮੌਤ ਜ਼ਰੂਰ ਲਵਾਉਣੀ ਆ ਭਲੇ ਤੁਸੀਂ ਯੂਰਪ ਵਿੱਚ ਹੋ ਜਾਂ ਭਲੇ ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ 'ਚ ਹੋ ਕਿਉਂਕਿ ਯੂਕੇ ਹਾਲੀ ਵੀ ਲਾਸਟ ਡੈਸਟੀਨੇਸ਼ਨ ਜਾਂ ਸਟਾਪ ਬਣਦਾ ਵੇ ਹਰ ਇੱਕ ਵਿਅਕਤੀ ਦਾ ਹਰ ਇੱਕ ਬੰਦੇ ਦਾ ਅਤੇ ਹੁਣ ਚੂੰਕਿ ਯੂਕੇ ਵਿੱਚ ਇਲੀਗਲ ਤਰੀਕੇ ਨਾਲ ਬੰਦੇ ਬਹੁਤੀ ਆ ਰਹੇ ਸਨ ਜਿਹਨੂੰ ਆਪਾਂ ਪਾਣੀ ਦੇ ਰਸਤੇ ਕਹੀਦਾ ਸੀ ਜਾਂ ਸਮਾਲ ਬੋਟਸ ਤੋਂ ਆ ਰਹੇ ਸਨ ਅਤੇ ਹਕੂਮਤ ਨੇ 300 million ਸੋ ਫਾਰ ਹੈਜ਼ ਇਨਵੈਸਟਿਡ ਇਨ ਰਵਾਂਡਾ ਵਿਚ ਇਜ਼ ਅਫਰੀਕਨ ਕੰਟਰੀ ਠੀਕ ਆ ਕਿ ਜਿਹੜੇ ਬੰਦੇ ਪਾਣੀ ਦੇ ਰਸਤੇ ਸਮਾਲ ਬੋਟਸ ਤੋਂ ਯੂਕੇ ਦਾ ਇੰਗਲਿਸ਼ ਚੈਨਲ ਕ੍ਰਾਸ ਕਰਨ ਦੀ ਕੋਸ਼ਿਸ਼ ਕਰਨਗੇ ਇਸ ਚੀਜ਼ ਨੂੰ ਡਿਸਕਰੇਜ ਕਰਨ ਵਾਸਤੇ ਕਿ ਉਹ ਯੂਕੇ ਨਾ ਆਵਣ ਅਸੀਂ ਉਹਨਾਂ ਨੂੰ ਚੱਕ ਕੇ ਰਵਾਂਡਾ ਭੇਜਾਂਗੇ ਰਵਾਂਡਾ ਦੀ ਸਰਕਾਰ ਰਵਾਂਡਾ ਦੀ ਜਿਹੜੀ ਲੀਗਲ ਟੀਮ ਉਹਨਾਂ ਦੀ ਹੋਮ ਆਫਿਸ ਜਿਹੜੀ ਅੱਗੀ ਉੱਥੇ ਉਹ ਉਹਨਾਂ ਨੂੰ ਸਾਰੇ ਸਾਇਲਮ ਕਲੇਮ ਨੂੰ ਉਹਨੂੰ ਪ੍ਰੋਸੈਸ ਕਰੂਗੀ ਅਗਰ ਉਹਨਾਂ ਦਾ ਕਲੇਮ ਲੈਜੀਟੀਮੇਟ ਹੋਇਆ ਉਹਨਾਂ ਦੀ ਜਾਨ ਨੂੰ ਜੈਨੂਇਨਲੀ ਪ੍ਰੋਸੀਕਿਊਸ਼ਨ ਖਤਰਾ ਹੋਇਆ ਫਿਰ ਅਸੀਂ ਯੂਕੇ 'ਚ ਵੜਾਂਗੇ ਅਸਾਇਲਮ ਦੇ ਤੌਰ ਅਸਾਇਲਮ ਵਾਲਿਆਂ ਨੂੰ ਅਗਰ ਉਹਨਾਂ ਨੇ ਝੂਠ ਮੂਠ ਦਾ ਅਸਾਇਲਮ ਦਾ ਕੇਸ ਪਾਇਆ ਐਜ਼ ਅ ਇਕਨੋਮਿਕ ਮਾਈਗਰੈਂਟ ਫਿਰ ਅਸੀਂ ਉਹਨਾਂ ਨੂੰ ਯੂਕੇ 'ਚ ਨਹੀਂ ਵੜਾਂਗੇ ਕਿਉਂਕਿ ਇਹ ਲੋਕ ਹਕੂਮਤ ਦਾ ਮੰਨਣਾ ਕਿ ਇਹ ਲੋਕ ਸਿਰਫ ਨਾ ਆਪਣੀ ਜਾਨਾਂ ਨਾਲ ਖੇਡਦੇ ਹਨ ਐਜ਼ ਵੀ ਨੋ ਸੋ ਮੈਨੀ ਪੀਪਲ ਇਲੀਗਲ ਮਾਈਗਰੈਂਟ ਲੂਜ਼ ਦੇ ਲਾਈਫ ਤੁਸੀਂ ਕਾਲ ਲੈ ਲਓ ਸੋ ਇੱਕ ਕਾਲ ਆਈ ਹੈ ਜੀ ਆਪਾਂ ਜ਼ਰੂਰ ਗੱਲਬਾਤ ਕਰੂੰਗੇ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਜ਼ੁਬੇਰ ਜੀ ਇੱਥੇ ਹੈਗੇ ਜੀ ਤੁਸੀਂ ਆਪਣਾ ਸਵਾਲ ਪੁੱਛੋ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਅੱਛਾ ਮੇਰਾ ਕੁਐਸਚਨ ਇਹ ਹੈਗਾ ਕਿ ਮੈਂ ਇੱਕ ਆਪਣੇ ਨੈਫਿਊ ਨੂੰ ਸਪੌਂਸਰ ਕੀਤਾ ਸੀਗਾ ਜੀ ਤੇ ਉਸਨੇ ਮਤਲਬ 2 ਵੀਕ ਦੀ ਐਪਲੀਕੇਸ਼ਨ ਲਿਖਿਆ ਸੀ 2 ਵੀਕ ਮੈਂ ਜਾਣਾ ਹੈਗਾ ਤੇ 2 ਵੀਕ ਬਾਅਦ ਮੈਂ ਵਾਪਸ ਆ ਜਾਣਾ ਹੈਗਾ ਹਾਂਜੀ ਹਾਂਜੀ ਉਸਨੂੰ ਉਸਨੇ ਰਿਪਲਾਈ ਕੀਤਾ ਹੈਗਾ ਵੈਸੇ ਆਇਆ ਨੇ ਕਿ ਅਸੀਂ ਸੈਟਿਸਫਾਈ ਨਹੀਂ ਹੈਗੇ ਕਿ ਤੂੰ ਵਾਪਸ 2 ਵੀਕ ਆ ਜਾਏਗਾ ਵਾਪਸ ਮੁੜ ਕੇ ਥੈਂਕ ਯੂ ਭਾਜੀ ਮੈਂ ਸਮਝਿਆ ਸਵਾਲ ਰਿਫਿਊਜ਼ਲ ਕਰਤੀ ਉਹਨੇ ਤਾਂ ਉਹਦਾ ਕੁਝ ਹੱਲ ਹੋ ਸਕਦਾ ਬਿਲਕੁਲ ਭਾਜੀ ਮੈਂ ਥੈਂਕ ਯੂ ਸਵਾਲ ਕਰਨ ਦਾ ਮੈਂ ਜਵਾਬ ਦੇ ਦੇਣਾ ਬੇਸਿਕਲੀ ਤੁਸੀਂ ਆਪਣੇ ਨੈਫੀਏ ਨੂੰ ਸਪੌਂਸਰ ਕੀਤਾ ਵਿਜ਼ਿਟ ਵੀਜ਼ੇ ਵਾਸਤੇ
ते होम ऑफिस का मनना कि वह बच्चा नैफ्यू यूके जैनुअन इरादे नाल नहीं आ रहा इतने आ जाऊगा पिछे वापस इंडिया नहीं मुड़ूगा उसका भाजी तरीका ही होंदा उस मुंडे नू अपने इंडिया विच अपना कोई चंगा जमीन जायदाद पहली शो करनी पाऊगी कागजात दसनी पाऊगी या होगी उसकी इनकम चंगी होनी चाहिए आ उसकी कोई पिछे अगर सिंगल हैगा तो ठीक है अगर बाल बच्चे अगे दसे कि मेरे बच्चे उत्थे पढ़ते मेरी वाइफ उत्थे हैगी आ कुछ मैं सिर्फ कुछ ना कुछ दिखाना पाऊगा कि मेरा कुछ जान दा मेरा ख्याल मतलब लिखा रहेगा शादी शुदा बच्चा एक अपना मतलब एसी कंडीशन का काम करता है अपना वह जी हाँ जी ते उसने मतलब मैनू फोन किया कहते भी जे ती मतलब ग्रंटेड लैटर मतलब जे सर्टिफाई करवा के सोलिसिटर को मैनू भी मैं गरंटी लेना है कि मतलब भी ये वापस दो वीक चला जाऊगा तो भी जे नहीं जाता तो तुम मेरे ते एक्शन ले सकते हैं। अच्छा भाजी ये कानून इस तरह का कोई भी नहीं है तुम बेशक मकान की गरंटी दे दो लख पौन की भी गरंटी दे दो जिन्हें मर्जी पैसे की गरंटी दे दो होम ऑफिस ने यह गल नहीं मननी ये कई लोगों ने वैसे तुसां दे सवाल नाल गल जुड़ जाती है कई लोगों ने यह सजेशन दी सी कि ब्रिटिश बंदे विजिट वीजे वास्ते बंदे नूं बुला लवन अपनी गरंटी देवन ठीक है तो होम ऑफिस ने नहीं मनती होम ऑफिस ये कहता जिस बंदे ने यूके च आना उसकी अपनी क्रेडिबिलिटी होवे उसके अपने अकाउंट पैसे होवन उसकी अपनी गरंटी होवे दूजे बंदे दी या थर्ड पार्टी की गरंटी असं नहीं मनते तो तुसां दी गरंटी नाल हैल्प जरूर होगी केस से चंगा असर पाऊगा लेकिन होम ऑफिस तुसां दी गरंटी दे उन्हों वीजा कदी नहीं देगा कानून विजिट वीजे का यही कहता ठीक है जी थैंक यू जी तुहाडा बहुत बहुत जी सत श्री अकाल जी थैंक यू दिस इज़ वेरी कॉमन क्वेश्चन कि बंदे मैं इतने हैगा यूके मैं अपने किसी रिश्तेदार कितने बुला मैं अपनी लख पाउंड की गरंटी दे दूँ मैं अपनी हाफ मिलियन पाउंड की गरंटी दूंगा होम ऑफिस कहूगा इट इज़ नॉट अबाउट यू द स्पॉन्सर इट इज़ अबाउट द एप्लीकेंट हू वांट टू कम टू द यूके जी क्या वो बंदा कंट्री छड़ेगा विजिट करने तो बाद नहीं छोड़ेगा वुड ही वेदर लीव द यूके और नॉट इस ते आके सवाल रुक जाता तो ये जरा भाई साहब ने जरा रिफ्यूजल की ग्राउंड दसी दिस इज़ वेरी कॉमन ग्राउंड कि होम ऑफिस जो तो शक पैदा इस बंद ने यूके विजिट करना तो बहाना हैगा अंकल का बढ़ा के ये वापस नहीं जाऊगा जी विच इज विच हैपन्स क्वाइट ऑफ्टन एज वेल कॉमन सी जी हाँ जी तो इस टॉपिक से आप गल करते मेरे सवाल लै लो हाँ शायद एक कॉल भी आई होगी जी तो इस टॉपिक से गल करते हैं एक सैकेंड आप देख लेंगे हाँ जी कॉल मेरे ख्याल ना साड़े नाल जुड़ चुकी है जी होल्ड कर लेंगे ले लो कॉल हाँ जी चलो आप कैरी ऑन कर लें हाँ जी सो जिहड़ी आप गल कर रहे थे कि ब्लैकलिस्ट जा उस बंदे नूं हो जाता कि जिहड़ा स्पॉन्सर हुंदा इदा वेरी वेरी गुड क्वेश्चन दिस इज अनदर मिथ और मिसकनसैप्शन ओके कि जिहड़ा बंदा स्पॉन्सर करूगा क्या वह बंदा ब्लैकलिस्ट हो जाऊगा जिहड़ा बंदा कंट्री नहीं छड़दा विजिट वीजे बाद नो कानून इस तरह का कोई नहीं हैगा But obviously, we don't want to be named as named and shamed कि मैं बंदे ने बुलाया बंदा नहीं गया कोई ब्लैकलिस्ट का कानून नहीं है इस तरह का मैं तो अब अपने 14 साल के करियर देखा नहीं है तो देयर इज नो लॉ एज सच कि मैं किसी इंडिया तो स्पॉन्सर किया बंदा कंट्री छड़ के नहीं गया मेरे तो कोई एक्शन नहीं होगा नो बैन कोई ब्लैकलिस्ट कुछ नहीं कुछ इस तरह का हैगा ही नहीं कोई इस तरह का ठीक है मेरे इस एक गल गरंटी देना मिसकनसैप्शन काफ़ी सोलिसिटर्स भी ये चीज प्रीच करते हैं कि तुम ब्लैकलिस्ट होगे जा आपस में ही देखो ब्लैकलिस्ट का कोई कानून नहीं हैगा हाउ एवर तुम अपना ना खराब नहीं करना चाहते बिकॉज तुम ब्रिटिश नैशनल लगे फ्यूचर भी तुम किसी ने स्पॉन्सर करना एज फर एज आई नो इमीग्रेशन कोई किसी जगह ये चीज़ नहीं लिखी पी सो साडे ने कॉलर जुड़ चुके हैं जी आप देखोगे जी की कहना चाहोगे जी सत श्री अकाल जी हेलो हेलो सत श्री अकाल जी तुसी जुड़ चुके जबेर जी दे नाल सत श्री अकाल जी सत श्री अकाल जी हां जी अपना सवाल पेश करो जी हां जी मेरा सवाल यही सीगा जी वीर जी नु पूछना सी जिन्ना ने डिग्रियां पास कर लिया बच्चियां ने ओना दा इस वेले लिंक नहीं आ रहा है तीन चार वीकां हो गईयां ते दूसरा मेरा क्वेश्चन ये सीगा कि उन्हां बच्चियां ते तां नहीं कोई असर होएगा जिद्दां उन्हां नूं 2 साल दा वीजा मिलना सवाल मेरा वीर जी सवाल
जिन्हां बच्चियां ने डिग्रियां पास कर लिया या इस साल दे विच दसंबर तो पहला पहला नवंबर विच ते उन्हां दा एमीग्रेशन तो हजे लिंक नहीं आ रहे ते दूसरी गल मेरा दूसरा पॉइंट उन्हां बच्चियां ते कोई असर तो नहीं पेगा जेड़ा उन्हां नूं दो साल दा वीजा मिलना है उहदे ते तां नहीं कोई कानून चेंज होया। मैं तुसां दा सवाल थोड़ा जिहा दुरुस्त कर देना, जिन्हां बच्चियां ने अपनी डिग्रियां मुकम्मल कर लिया ਤੁਸੀਂ ਗੱਲ ਕਰ ਰਹੇ ਹੋ ਪੋਸਟ ਸਟੱਡੀ ਵਰਕ ਵੀਜ਼ੇ ਦੀ, ਜਿਹੜਾ ਦੋ ਸਾਲ ਦਾ ਓਪਨ ਵਰਕ ਪਰਮਿਟ ਹੁੰਦਾ ਹੁੰਦਾ ਹੈ ਕਿ ਜਦੋਂ ਯੂਨੀਵਰਸਿਟੀ ਤੋਂ ਬੱਚਾ ਆਪਣੀ ਡਿਗਰੀ ਪਾਸ ਕਰ ਲੈਂਦਾ ਤਾਂ ਯੂਨੀਵਰਸਿਟੀ ਉਸਦਾ ਜਿਹੜੀ ਡਿਗਰੀ ਆ ਉਹ ਹੋਮ ਆਫਿਸ ਨੂੰ ਜਿਹਨੂੰ ਅਵਾਰਡ ਕਹੀਦਾ ਰਿਪੋਰਟ ਕਰਦਾ, ਅਤੇ ਹੋਮ ਯੂਨੀਵਰਸਿਟੀਆਂ ਤਿੰਨ ਤਿੰਨ ਚਾਰ ਚਾਰ ਮਹੀਨੇ ਡਿਲੇ ਕਰ ਰਹੀਆਂ ਉਹ ਅਵਾਰਡ ਰਿਪੋਰਟ ਕਰਨ ਵਾਸਤੇ। ਇਸ ਵਾਸਤੇ ਤੁਸੀਂ ਸਵਾਲ ਪੁੱਛ ਰਹੇ ਹੋ ਕਿਆ ਉਹਨਾਂ ਬੱਚੇ ਆਪਣਾ ਪੋਸਟ ਸਟੱਡੀ ਵਰਕ ਜਾਂ ਦੋ ਸਾਲ ਦਾ ਓਪਨ ਵਰਕ ਪਰਮਿਟ ਅਪਲਾਈ ਕਰ ਸਕਦੇ ਜਾਂ ਨਹੀਂ ਕਰ ਸਕਦੇ, ਸਵਾਲ ਹੀ ਹੈਗਾ। ਅੱਛਾ, ਉਹ ਬੱਚੇ ਆਪਣਾ ਵਰਕ ਪਰਮਿਟ ਪੋਸਟ ਸਟੱਡੀ ਵਰਕ ਵੀਜ਼ਾ ਅਸੂਲੀ ਤੌਰ 'ਤੇ ਅਪਲਾਈ ਨਹੀਂ ਕਰ ਸਕਦੇ ਬਾਏ ਲੋ, ਅਗਰ ਤੁਸੀਂ ਪੋਸਟ ਸਟੱਡੀ ਵਰਕ ਜਾਂ ਗ੍ਰੈਜੂਏਟ ਰੂਟ ਵੀਜ਼ੇ ਦੇ ਕਾਨੂੰਨ ਤੱਕੋ। ਲੇਕਿਨ ਉਸਦਾ ਤਰੀਕਾ ਇਹ ਹੁੰਦਾ, ਉਸਦਾ ਤਰੀਕਾ ਇਹ ਹੁੰਦਾ ਕਿ ਅਸੀਂ ਐੱਫ ਐੱਲ ਆਰ ਦੀ ਐਪਲੀਕੇਸ਼ਨ ਅਪਲਾਈ ਕਰ ਦਿੰਦੇ ਹਾਂ, ਠੀਕ ਆ। ਜਦੋਂ ਐਪਲੀਕੇਸ਼ਨ ਚੱਲ ਰਹੀ ਹੁੰਦੀ ਆ, ਤਿੰਨ ਚਾਰ ਪੰਜ ਮਹੀਨੇ ਬਾਅਦ ਜਿਉਂ ਹੀ ਯੂਨੀਵਰਸਿਟੀ ਹੋਮ ਆਫਿਸ ਨੂੰ ਇਨਫੋਰਮ ਕਰਦੀ ਆ ਕਿ ਬੱਚੇ ਦੀ ਫਾਈਨਲ ਡਿਗਰੀ ਹੋ ਗਈ ਆ, ਅਤੇ ਫਿਰ ਅਸੀਂ ਉਸਨੂੰ ਦੋ ਸਾਲ ਦੇ ਓਪਨ ਵਰਕ ਵੀਜ਼ੇ ਪੋਸਟ ਸਟੱਡੀ ਵਰਕ ਵੀਜ਼ੇ ਸਵਿਚ ਕਰਦੇ ਹਾਂ। ਉਸਦਾ ਤਰੀਕੇਕਾਰ ਹੈਗਾ ਲੇਕਿਨ ਥੋੜ੍ਹਾ ਜਿਹਾ ਟੈਕਨੀਕਲ ਹੈਗਾ, ਠੀਕ ਆ। ਅਤੇ ਇਸਦਾ ਦੂਸਰਾ ਤਰੀਕੇਕਾਰ ਇਹ ਹੈਗਾ ਕਿ ਤੁਸੀਂ ਪੋਸਟ ਸਟੱਡੀ ਵਰਕ ਵੀਜ਼ਾ ਅਪਲਾਈ ਕਰ ਦਿਓ, ਬਾਅਦ 'ਚੋਂ ਜਦੋਂ ਡਿਗਰੀ ਕੰਪਲੀਟ ਹੋ ਜਾਊ ਯੂਨੀਵਰਸਿਟੀ ਰਿਪੋਰਟ ਕਰੂਗੀ। ਡਿਗਰੀ ਪਾਸ ਕਰ ਲਈ ਆ ਬੱਚੀ ਨੇ, ਡਿਗਰੀ ਪਾਸ ਕਰ ਲਈ ਆ ਜੀ ਤੇ ਹਾਂਜੀ ਹਾਂਜੀ ਤੁਸੀਂ ਸਵਾਲ ਪੁੱਛੋ, ਸੁਣਿਆ ਮੈਂ ਜੀ। ਮੇਰਾ ਸਵਾਲ ਇਹ ਆ ਕਿ ਡਿਗਰੀ ਬੇਟੀ ਨੇ ਪਾਸ ਕਰ ਲਈ ਆ ਨਵੰਬਰ ਦੀ 27 ਤਰੀਕ ਨੂੰ, ਹਾਂਜੀ, ਤੇ ਉਹਨਾਂ ਤੇ ਤਾਂ ਨਹੀਂ ਕੋਈ ਇਫੈਕਟ ਹੈਗਾ ਜਿਹੜਾ ਦੋ ਸਾਲ ਦਾ ਉਹਨਾਂ ਦਾ ਵੀਜ਼ਾ ਵਧਣਾ ਸੀ? ਨਹੀਂ ਨਹੀਂ, ਉਸ ਤੇ ਕੋਈ ਇਫੈਕਟ ਨਹੀਂ ਆ, ਅਗਰ ਤੁਸੀਂ ਹਾਂਜੀ ਬਸ ਹਾਂਜੀ ਕੋਈ ਇਫੈਕਟ ਨਹੀਂ। ਹਾਂਜੀ, ਤੇ ਦੂਸਰਾ ਮੇਰਾ ਸਵਾਲ ਇਹ ਸੀਗਾ ਕਿ ਉਹਨਾਂ ਦਾ ਹਜੇ ਇਮੀਗ੍ਰੇਸ਼ਨ ਤੋਂ ਕੋਈ ਲਿੰਕ ਨਹੀਂ ਆ ਰਿਹਾ। ਭੈਣ ਜੀ, ਇਮੀਗ੍ਰੇਸ਼ਨ ਦਾ ਕਿਹੜਾ ਲਿੰਕ ਹੁੰਦਾ? ਲਿੰਕ ਤੇ ਕੋਈ ਵੀ ਨਹੀਂ ਹੁੰਦਾ, ਜਦੋਂ ਤੁਸੀਂ ਪੋਸਟ ਡਿਗਰੀ ਕਰ ਲੈਂਦੇ ਹੋ ਤੁਸੀਂ ਸਿੱਧਾ ਸਿੱਧਾ ਅਪਲਾਈ ਕਰਦੇ ਹੋ, ਕਿਸ ਲਿੰਕ ਦੀ ਗੱਲ ਕਰ ਰਹੇ ਹੋ ਤੁਸੀਂ? ਅਪਲਾਈ ਕਿਸ ਤਰ੍ਹਾਂ ਕਰੀਏ, ਕਹਿੰਦੇ ਆ ਕਿ ਲਿੰਕ ਆਉਂਦਾ ਤੁਹਾਡਾ ਆਨਲਾਈਨ। ਭੈਣ ਜੀ, ਤੁਸਾਂ ਨੂੰ ਸ਼ਾਇਦ ਥੋੜ੍ਹੀ ਜਿਹੀ ਕਨਫਿਊਜ਼ਨ ਹੋਈ ਆ, ਅਗਰ ਤੁਸਾਂ ਦੀ ਡਿਗਰੀ ਮੁਕੰਮਲ ਹੋ ਜਾਂਦੀ ਆ ਤੁਸੀਂ ਯੂਨੀਵਰਸਿਟੀ ਨੂੰ ਦੱਸਦੇ ਹੋ, ਠੀਕ ਆ, ਜਾਂ ਯੂਨੀਵਰਸਿਟੀ ਤੁਸਾਂ ਨੂੰ ਖੁਦ ਦੱਸਦੀ ਆ, ਉਹ ਅਵਾਰਡ ਰਿਪੋਰਟ ਕਰ ਦਿੰਦੀ ਆ। ਆਈ ਥਿੰਕ ਜਿਹੜੇ ਲਿੰਕ ਦੀ ਗੱਲ ਕਰ ਰਹੇ ਹੋ ਨਾ ਉਹ ਯੂਨੀਵਰਸਿਟੀ ਔਰ ਹੋਮ ਆਫਿਸ ਦੇ ਲਿੰਕ ਦੀ ਸ਼ਾਇਦ ਗੱਲ ਕਰ ਰਹੇ। ਸ਼ਾਇਦ ਆਈ ਨਹੀਂ ਹੋਊਗੀ, ਕ੍ਰਿਸਮਸ ਟਾਈਮ ਆ ਰਿਹਾ, ਜ਼ਵੇਰ ਜੀ ਤੁਸੀਂ ਵੀ ਕਾਫੀ ਬਿਜ਼ੀ ਹੋਣੇ ਆ ਜੀ, ਤੇ ਤੁਹਾਨੂੰ ਪਤਾ ਹੈ ਫਾਈਲਸ ਇੱਕਦਮ ਹੀ ਲੋਕੀ ਟਰਾਈ ਕਰ ਰਹੇ ਇੱਕਦਮ ਕਿ ਨਿਊ ਈਅਰਸ ਤੋਂ ਪਹਿਲਾਂ ਕਿ ਆਪਾਂ ਫਾਈਲ ਕਰ ਲਈ ਕਿ ਅਪ੍ਰੈਲ ਤੋਂ ਪਹਿਲਾਂ ਆਪਣੀ ਕੇਸ ਲੱਗ ਜਾਣ। ਉਹ ਭੈਣ ਜੀ ਜਿਸ ਆਈ ਥਿੰਕ ਗੱਲ ਕਰ ਰਹੇ ਨਾ ਕਿ ਯੂਨੀਵਰਸਿਟੀ ਅਵਾਰਡ ਰਿਪੋਰਟ ਨਹੀਂ ਕਰਦੀ, ਹਾਂਜੀ, ਹੋਮ ਆਫਿਸ ਇੱਕ ਇੰਟੀਮੇਸ਼ਨ ਦਿੰਦੀ ਆ ਯੂਨੀਵਰਸਿਟੀ ਨੂੰ ਕਿ ਇਹ ਬੱਚਾ ਪੋਸਟ ਸਟੱਡੀ ਅਪਲਾਈ ਕਰ ਸਕਦਾ। ਆਈ ਥਿੰਕ ਭੈਣ ਜੀ ਸ਼ਾਇਦ ਲੇਕਿਨ ਫਿਰ ਵੀ ਤੁਸਾਂ ਦੀ ਕੋਈ ਸਮੱਸਿਆ ਹੈ ਤੁਸੀਂ ਸਾਡੇ ਕੋਲ ਦਫ਼ਤਰ ਆ ਸਕਦੇ ਹੋ ਔਰ ਅਸੀਂ ਕੰਸਲਟੇਸ਼ਨ ਦੇ ਕੇ ਤੁਹਾਨੂੰ ਹੈਲਪ ਕਰ ਸਕਦੇ ਹਾਂ। ਬਿਲਕੁਲ, ਠੀਕ ਹੈ ਜੀ, ਪੇਪਰ ਵਰਕ ਦੇ ਨਾਲ ਆਓ ਜੀ, ਪੇਪਰ ਵਰਕ ਦੇ ਨਾਲ ਆਓ ਤੇ ਫਿਰ ਆਪਾਂ ਸ਼ਾਇਦ ਤੁਹਾਨੂੰ ਬਿਹਤਰ ਸਮਝਾ ਸਕੀਏ। ਠੀਕ ਹੈ ਜੀ, ਬਿਲਕੁਲ ਜੀ, ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਜੀ, ਸੋ ਦੇਖਾਂਗੇ ਕੀ ਕਹਿੰਦੇ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਤਿ ਆਪਾਂ ਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਜ਼ਬੇਰ ਜੀ ਦੇ ਨਾਲ ਤੁਸੀਂ ਸਵਾਲ ਪੁੱਛ ਸਕਦੇ, ਜ਼ਬੇਰ ਜੀ ਸੁਣ ਰਹੇ ਜੀ। ਹਾਂ ਠੀਕ ਹੈ ਭਾਈ, ਹਾਂਜੀ ਭਾਜੀ, ਵੀਜ਼ਾ ਅਪਲਾਈ ਤੇਰੇ ਫਾਦਰ ਨੇ ਉਹ ਕਿੱਥੋਂ, ਇੰਡੀਆ ਤੋਂ ਕਰ ਜਾਂ ਕੈਨੇਡਾ ਤੋਂ ਕਰ? ਤੁਸੀਂ ਆਪਣਾ ਸਵਾਲ ਦੁਬਾਰਾ ਪੇਸ਼ ਕਰਿਓ, ਥੋੜੀ ਆਵਾਜ਼ ਕੱਟ ਕੱਟ ਕੇ ਆ ਰਹੀ ਸੀਗੀ ਤੁਸੀਂ। ਹਾਂਜੀ, ਟਿਕਟ ਵੀਜ਼ਾ ਅਪਲਾਈ ਭਾਜੀ ਯੂਕੇ ਦਾ ਜੀ, ਉਹ ਮੈਂ ਪੁੱਛਣਾ ਸੀ ਵੀ ਉਹ ਬੈਸਟ ਹੈ ਕਿ ਤੂੰ ਅਪਲਾਈ ਜਾਂ ਕੈਨੇਡਾ ਅਪਲਾਈ ਕਰਨਗੇ ਯੂਕੇ ਦਾ ਵਿਜ਼ਿਟ ਵੀਜ਼ਾ ਜੀ, ਵੈਬਸਾਈਟ ਤੋਂ ਵੀਜ਼ਾ ਅਪਲਾਈ ਹੋਊਗਾ। ਸੋ ਕੈਨੇਡੀਅਨ ਹੋਮ ਆਫਿਸ ਤੋਂ ਅਪਲਾਈ ਹੋਊ? ਨਹੀਂ ਨਹੀਂ, ਅਗਰ ਉਹ ਕੈਨੇਡਾ ਵਿੱਚ ਵੈਲਿਡ ਵੀਜ਼ੇ ਤੇ ਹੈਗੇ ਜੀ ਤੇ ਕੈਨੇਡਾ ਵਿੱਚ ਬਹਿ ਕੇ ਯੂਕੇ ਦਾ ਵਿਜ਼ਿਟ ਵੀਜ਼ਾ ਅਪਲਾਈ ਕਰ ਸਕਦੇ ਹੋਮ ਆਫਿਸ ਤੋਂ ਵੈਬਸਾਈਟ ਤੇ? ਉਹ ਬਿਲਕੁਲ ਕਰ ਸਕਦੇ ਨੇ, ਕੋਈ ਦਿੱਕਤ ਨਹੀਂ ਹੈ, ਐਜ਼ ਲੌਂਗ ਐਜ਼ ਕੈਨੇਡੀਅਨ ਵੀਜ਼ਾ ਜਿਹੜਾ ਉਹਨਾਂ ਨੂੰ
पाबंदी ना लावे कि उतो नहीं कर सकते और मन नहीं पता कि कनाडा किस वीजे ते आगे as long as there's no close with that visa that's right then सारा कुछ ठीक होगा ਜਿਹੜਾ ਤੁਸੀਂ ਰਵਾਂਡਾ ਦੀ ਗੱਲ ਕਰ ਰਹੇ ਸੀਗੇ ਉਹਦੇ ਨਾਲ ਰਿਸ਼ੀ ਸੁਨਕ ਨੇ ਇੱਕ ਹੋਰ ਚੀਜ਼ ਅਨਾਊਂਸ ਕੀਤੀ ਸੀਗੀ ਵਨ ਇਨ ਵਨ ਆਊਟ ਹਾਂਜੀ ਉਹ ਵੀ ਲੈਟਰ ਮਾਈਗ੍ਰੇਸ਼ਨ ਦੇ ਦੇਖੋ ਕਾਬੂ ਕਰਨ ਲਈ ਬਿਲਕੁਲ ਕੀਤਾ ਸੀ ਜਿਹੜੀ ਹਕੂਮਤ ਇਸ ਟਾਈਮ ਜਿਹੜੀ ਮਾਈਗ੍ਰੇਸ਼ਨ ਇਮੀਗ੍ਰੇਸ਼ਨ ਦੀ ਪਾਲਿਸੀ ਫੇਲ ਹੋ ਚੁੱਕੀ ਆ ਕੰਜ਼ਰਵੇਟਿਵ ਪਾਰਟੀ ਦੀ ਆਈ ਟੈਲ ਯੂ ਵੈਰੀ ਓਪਨਲੀ ਹਾਂਜੀ ਹੁਣ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਹੀ ਬਿਕਮ ਵੈਰੀ ਡੈਸਪਰੇਟ ਜੀ ਇਮੀਗ੍ਰੇਸ਼ਨ ਪਾਲਿਸੀ ਇਸ ਤਰ੍ਹਾਂ ਬੁਰੀ ਤਰ੍ਹਾਂ ਇਹਨਾਂ ਦੇ ਹੱਥਾਂ 'ਚੋਂ ਇਹ ਨਿਕਲ ਗਈ ਆ ਕਿ ਐਟਲੀਸਟ ਘੱਟੋ ਘੱਟ ਦੋ ਹੋਮ ਸੈਕਟਰੀ ਰਿਜ਼ਾਈਨ ਕਰ ਚੁੱਕੇ ਨੇ ਜਾਂ ਸੈਕ ਹੋ ਗਏ ਜੀ ਇਟ ਵਾਜ਼ ਪ੍ਰੀਤੀ ਪਟੇਲ ਦੈਨ ਇਟ ਵਾਜ਼ ਸੁਹੇਲਾ ਬ੍ਰਿਵਰਮਨ ਠੀਕ ਆ ਫਿਰ ਇੱਕ ਹੋਰ ਮਿਨਿਸਟਰ ਰੋਬਰਟ ਸਾਹਿਬ ਇਮੀਗ੍ਰੇਸ਼ਨ ਦੇ ਉਹ ਵੀ ਫਾਰਗ ਹੋ ਗਏ ਠੀਕ ਹੈ ਜਿਹਨੇ ਰਵਾਂਡਾ ਪਲਾਨ ਡਰਾਫਟ ਕੀਤਾ ਸੀ ਫਿਰ ਹਕੂਮਤ ਨੂੰ ਸੁਪਰੀਮ ਕੋਰਟ ਤੋਂ ਵੀ ਮਾਰ ਖਾਣਾ ਪਈ ਉੱਥੋਂ ਵੀ ਰਵਾਂਡਾ ਵਾਲਾ ਕੇਸ ਹਾਰ ਗਏ ਓਕੇ ਇਨਫੈਕਟ ਹਕੂਮਤ ਨੂੰ ਹਾਰ ਤੇ ਹਾਰ ਨਾਕਾਮੀ ਤੇ ਬਾਅਦ ਨਾਕਾਮੀ ਦਾ ਸਾਹਮਣਾ ਅਤੇ ਪ੍ਰਾਈਮ ਮਿਨਿਸਟਰ ਸਾਹਿਬ ਨੇ ਆਪਣੀ ਜਿਹੜੀ ਪਾਰਟੀ ਦਾ ਜਾਂ ਆਪਣੇ ਜਿਹੜੇ ਬ੍ਰਿਟਿਸ਼ ਪਬਲਿਕ ਨੂੰ ਸੈਟਿਸਫਾਈ ਕਰਨ ਵਾਸਤੇ ਸਾਰਾ ਜਿਹੜਾ ਫੋਕਸ ਹੈ ਇਮੀਗ੍ਰੇਸ਼ਨ 'ਤੇ ਪਾ ਦਿੱਤਾ ਸੋ ਜਿਹੜਾ ਰਵਾਂਡਾ ਵਾਲਾ ਹੈਗਾ ਰਵਾਂਡਾ ਨੂੰ ਇਸ ਵੇਲੇ ਭੇਜ ਨਹੀਂ ਸਕਦੇ ਐਜ ਇਟ ਸਟੈਂਡ ਨਹੀਂ ਭੇਜ ਸਕਦੇ ਲੇਕਿਨ ਹਕੂਮਤ ਨੇ ਸੁਪਰੀਮ ਕੋਰਟ ਤੋਂ ਹਾਰਨੇ ਤੋਂ ਬਾਅਦ ਰਵਾਂਡਾ ਨੂੰ ਸੇਫ ਕੰਟਰੀ ਡਿਕਲੇਅਰ ਕਰਨ ਵਾਸਤੇ ਨਵੀਂ ਐਮਰਜੈਂਸੀ ਲੈਜਿਸਲੇਸ਼ਨ ਪਾਰਲੀਮੈਂਟ ਵਿੱਚ ਪਾਸ ਕੀਤੀ ਆ ਜਿਹੜੀ ਕਿ ਮੈਜੋਰਿਟੀ ਵੋਟਾਂ ਨਾਲ ਪਾਸ ਹੋ ਗਈ ਵੀ ਹੈਗੀ ਆ ਸੋ ਸਾਡੀ ਇੱਕ ਕੋਲ ਸੋ ਇਟ ਵਿਲ ਬੀ ਇਫੈਕਟਿਵ ਵੈਰੀ ਸੂਨ ਸੋ ਵੈਰੀ ਸੂਨ ਆਉਣ ਵਾਲੇ ਸਮੇਂ 'ਚ ਉਹ ਵੀ ਰਵਾਂਡਾ ਵਾਲਾ ਵੀ ਜਾਰੀ ਹੋਊਗਾ ਜੀ ਐਜ਼ ਵੀ ਸਟੈਂਡ ਟੁਡੇ ਯਾ ਸੋ ਸਾਡੇ ਨਾਲ ਇੱਕ ਕਾਲਰ ਜੁੜ ਚੁੱਕੇ ਜੀ ਆਪਾਂ ਦੇਖਾਂਗੇ ਕਾਲਰ ਕੀ ਕਹਿਣਾ ਚਾਹੁੰਦੇ ਨੇ ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਜੀ ਸ਼ੋਅ ਤੇ ਸਤਿ ਸ਼੍ਰੀ ਅਕਾਲ ਭਾਜੀ ਹਾਂਜੀ ਜ਼ਵੇਰ ਜੀ ਸੁਣ ਰਹੇ ਜੀ ਤੁਸੀਂ ਆਪਣਾ ਸਵਾਲ ਪੇਸ਼ ਕਰੋ ਜੀ ਹਾਂਜੀ ਭਾਜੀ ਆਪਾਂ ਐਡਵਾਈਸ ਲੈਣੀ ਸੀਗੀ ਕੈਨੇਡਾ 'ਚ ਮੇਰਾ ਬ੍ਰਦਰ ਆ ਹਾਂਜੀ ਤੇ ਉਹ ਵਿਆਹਿਆ ਹੋਇਆ ਆ ਦੋ ਬੱਚੇ ਵੀ ਆ ਤੇ ਜੇ ਇੱਥੇ ਉਹਨਾਂ ਦੇ ਆ ਕੇ ਸੈਟਲ ਹੋਣਾ ਹੋਵੇ ਕੀ ਪ੍ਰੋਸੀਜਰ ਆ ਜੀ ਭੈਣ ਜੀ ਅਗਰ ਕੈਨੇਡਾ ਵਿੱਚ ਕੋਈ ਬੰਦਾ ਹੈਗਾ ਅਗਰ ਉਹਨੇ ਯੂਕੇ 'ਚ ਆਉਣਾ ਤੇ ਉਹਨੂੰ ਯੂਕੇ ਦਾ ਉਹੀ ਵੀਜ਼ਾ ਅਪਲਾਈ ਕਰਨਾ ਪਏਗਾ ਜਿਹੜੇ ਆਪਣੇ ਇੰਡੀਅਨ ਵਿਅਕਤੀ ਇੰਡੀਆ ਤੋਂ ਅਪਲਾਈ ਕਰਦੇ ਭਲੇ ਉਹ ਵਰਕ ਪਰਮਿਟ ਹੋਊ ਭਲੇ ਉਹ ਬਿਜ਼ਨਸ ਵੀਜ਼ਾ ਹੋਊ ਅਗਰ ਉਹ ਕੈਨੇਡੀਅਨ ਕੈਨੇਡੀਅਨ ਸਿਟੀਜ਼ਨ ਆ ਅਗਰ ਕੈਨੇਡੀਅਨ ਸਿਟੀਜ਼ਨ ਆ ਉਹਨੂੰ ਵੀ ਵੀਜ਼ਾ ਅਪਲਾਈ ਕਰਨਾ ਪਊਗਾ ਫਰਕ ਸਿਰਫ ਇਹ ਹੈਗਾ ਸਿਰਫ ਉਹ ਕੈਨੇਡਾ ਤੋਂ ਯੂਕੇ ਆ ਸਕਦਾ ਵਾ 6 ਮਹੀਨੇ ਵਿਜ਼ਿਟ ਵਾਸਤੇ ਘੁੰਮਣੇ ਫਿਰਨੇ ਵਾਸਤੇ ਬਿਨਾਂ ਵੀਜ਼ੇ ਤੋਂ ਅਦਰਵਾਈਜ਼ ਉਹਨੂੰ ਵੀ ਵੀਜ਼ਾ ਅਪਲਾਈ ਕਰਨਾ ਪਊਗਾ ਜਿਸ ਤਰ੍ਹਾਂ ਬਾਕੀ ਵਿਅਕਤੀ ਅਪਲਾਈ ਕਰਦੇ ਪਰ ਜਿਹੜੀ ਉਹਦੀ ਵਾਈਫ ਆ ਉਹਦੇ ਪੇਰੈਂਟਸ ਇੱਥੇ ਦੇ ਫਾਦਰ ਸਿਟੀਜ਼ਨ ਸੀਗਾ ਅਗਰ ਉਸ ਵਾਈਫ ਦੇ ਪੇਰੈਂਟਸ ਯੂਕੇ 'ਚ ਬ੍ਰਿਟਿਸ਼ ਹੈਗੇ ਉਹਨੂੰ ਖਾਸ ਫਰਕ ਨਹੀਂ ਪਊਗਾ ਠੀਕ ਆ ਉਹਨੂੰ ਵੀ ਵੀਜ਼ਾ ਯਾਨੀ ਕਿ ਕੋਈ ਇਸ ਤਰ੍ਹਾਂ ਦਾ ਵੀਜ਼ਾ ਹੈਗਾ ਨਹੀਂ ਠੀਕ ਆ ਅੱਛਾ ਹਾਂਜੀ ਜਿਹੜੇ ਵੀਜ਼ੇ ਇਸ ਤਰ੍ਹਾਂ ਦੇ ਹੁੰਦੇ ਸਨ ਨਾ ਉਹ ਯੂਰਪੀਅਨ ਵਾਸਤੇ ਸਨ ਜਾਂ ਜਿਹੜੇ ਐਨਸੈਸਟਰੀ ਵੀਜ਼ੇ ਸਨ ਜਾਂ ਜਿਹੜੇ ਐਡਲਟ ਡਿਪੈਂਡੈਂਟ ਵੀਜ਼ੇ ਸਨ ਅਤੇ ਅਗਰ ਤੁਸੀਂ ਪੂਰੀ ਸਿਚੁਏਸ਼ਨ ਮੈਨੂੰ ਦੱਸੋ ਕਿ ਲੈਟਸ ਏ ਉਸ ਦਾ ਜਿਹੜਾ ਸਹੁਰਾ ਹੈਗਾ ਉਹ ਬ੍ਰਿਟਿਸ਼ ਹੈਗਾ ਸਹੁਰੇ ਨੂੰ ਆਪਣੀ ਬੇਟੀ ਦੀ ਜਾਂ ਦਾਮਾਦ ਦੀ ਲੋੜ ਹੈਗੀ ਆ ਉਹ ਇੱਕ ਅਲੱਗ ਵੀਜ਼ੇ ਦੀ ਕੈਟਾਗਰੀ ਹੁੰਦੀ ਆ ਜਿਹੜੀ ਹੁੰਦਾ ਤਾਂ ਬੜਾ ਮੁਸ਼ਕਲ ਹੈਗਾ ਲੇਕਿਨ ਕੈਟਾਗਰੀ ਹੈਗਾ ਜਿਹਨੂੰ ਐਡਲਟ ਡਿਪੈਂਡੈਂਟ ਵੀ ਕਹੀਦਾ ਠੀਕ ਆ ਇਹਨਾਂ ਸਾਰੀ ਮੇਰੇ ਬ੍ਰਦਰ ਦਾ ਸਹੁਰਾ ਆ ਉਹ ਉੱਥੇ ਕੈਨੇਡਾ ਹੀ ਰਹਿੰਦਾ ਆ ਪਰ ਇੱਥੇ ਪਹਿਲਾਂ ਸਿਟੀਜ਼ਨ ਸੀ ਜੀ ਲੇਕਿਨ ਭੈਣ ਜੀ ਜਿਸ ਤਰ੍ਹਾਂ ਯੂਕੇ ਦੇ ਕਾਨੂੰਨ ਸਖਤ ਹੈਗੇ ਜਿਸ ਤਰ੍ਹਾਂ ਦੀਆਂ ਸਖਤਾਈਆਂ ਹੈਗੀਆਂ ਅਤੇ ਹਕੂਮਤ ਹੁਣ ਆਸਾਨੀ ਨਾਲ ਵੀਜ਼ੇ ਨਹੀਂ ਦਿੰਦੀ ਅਤੇ ਬੇਸ਼ੱਕ ਉਸਦੇ ਪੇਰੈਂਟਸ ਕੁੜੀ ਦੇ ਪਿਓ ਇੱਥੇ ਹੈਗਾ ਜਾਂ ਉਸ ਮੁੰਡੇ ਦਾ ਸਹੁਰਾ ਇੱਥੇ ਹੋਗਾ ਕੋਈ ਖਾਸ ਹੈਲਪ ਨਹੀਂ ਮਿਲੂਗੀ ਅੱਛਾ ਜੀ ਬਿਲਕੁਲ ਅਤੇ ਅਗਰ ਤੁਸੀਂ ਮਜ਼ੀਦ ਜਾਣਕਾਰੀ ਚਾਹੁੰਦੇ ਹੋ ਤਾਂ ਬਿਹਤਰ ਆਫਿਸ ਆਓ ਕਿਉਂਕਿ ਪ੍ਰੋਗਰਾਮ 'ਤੇ ਆਪਾਂ ਸਿਰਫ ਇੱਕ ਜਨਰਲ ਗਾਈਡੈਂਸ ਦੇ ਸਕਦੇ ਹਾਂ ਕਿਉਂਕਿ ਸਪੈਸੀਫਿਕ ਐਡਵਾਈਸ ਦੇਣ ਵਾਸਤੇ ਵੀ ਨੀਡ ਟੂ ਸੀ ਦਾ ਹੋਲ ਕੇਸ ਵੀ ਨੀਡ ਟੂ ਸੀ ਦਾ ਪੇਪਰ ਵਰਕ ਵੀ ਨੀਡ ਟੂ ਸੀ ਜਿਹੜੇ ਸਾਰੇ ਫੈਕਟਸ ਫਿਗਰਸ ਐਗਜ਼ੈਕਟ ਰਿਲੇਸ਼ਨਸ਼ਿਪ ਚਾਹੀਦਾ ਅਤੇ ਇਸ ਛੋਟੇ ਜਿਹੇ ਸਮੇਂ 'ਚ ਪੂਰੀ ਐਗਜ਼ੈਕਟ ਐਡਵਾਈਸ ਆਪਾਂ ਤਦੋਂ ਹੀ ਦੇ ਸਕਦਾ ਜਦੋਂ ਸਾਰੀਆਂ ਚੀਜ਼ਾਂ ਆਪਣੀਆਂ ਦੀਆਂ ਅੱਖਾਂ ਸਾਹਮਣੇ ਹੋਵਣ ਜ਼ਬੀਰ ਜੀ ਤੁਸੀਂ ਥੋੜ੍ਹੀ ਜਿਹਾ ਟੱਚ ਕੀਤਾ ਸੀਗਾ ਯੂਰੋਪੀਅਨ ਵੀਜ਼ਾ ਜਿਹੜਾ ਤੁਸੀਂ ਟਰੈਵਲ ਕਰ ਸਕਦੇ ਇੰਗਲੈਂਡ ਨੂੰ ਅਤੇ ਤੁਸੀਂ ਆਪਣਾ ਨੈਸ਼ਨੈਲਿਟੀ ਜਾਂ ਸਿਟੀਜ਼ਨਸ਼ਿਪ ਚੇਂਜ ਕਰ ਸਕਦੇ ਆ ਉਹਦੇ 'ਤੇ ਕੋਈ ਹੁਣ ਮੇਰੇ ਖਿਆਲ ਨਾਲ ਬ੍ਰੈਕਸਿਟ ਤੋਂ ਬਾਅਦ ਕਾਫੀ ਚੇਂਜਸ ਆਏ ਉਸ ਚੀਜ਼ 'ਤੇ ਭਾਜੀ ਬ੍ਰੈਕਸਿਟ ਤੋਂ ਬਾਅਦ ਪੂਰੀ ਦੁਨੀਆ ਦੇ ਬੰਦੇ ਜਿਹੜੇ ਯੂਕੇ 'ਚ ਆਉਣਾ ਚਾਹੁੰਦੇ ਉਹਨਾਂ ਨੂੰ ਵੀਜ਼ਾ ਚਾਹੀਦਾ ਗੱਲ ਇਹ ਮੁੱਕਦੀ ਆ ਠੀਕ ਆ ਅਗਰ ਤੁਸੀਂ ਯੂਰਪੀਅਨ ਹੈਗੇ ਤੁਸੀਂ ਯੂਕੇ 'ਚ 6 ਮਹੀਨੇ ਵਿਜ਼ਿਟ ਵੀਜ਼ੇ 'ਤੇ ਆ ਸਕਦੇ ਅਗਰ ਤੁਸੀਂ ਕੈਨੇਡੀਅਨ ਹੈਗੇ ਅਮੈਰੀਕਨ ਹੈਗੇ ਜਾਂ ਜਿਹੜੇ ਦੂਜੇ ਨੌਰਥ ਅਮੈਰੀਕਾ ਦੇ ਕੰਟਰੀ ਹੈਗੇ ਠੀਕ ਆ ਮੈਕਸੀਕਨ ਆਈ ਬਿਲੀਵ ਪੈਰੂਗੀਅਨ ਸਿਟੀਜ਼ਨ ਅੱਗੇ ਤੁਸੀਂ ਸਿਰਫ ਇੱਥੇ 6 ਮਹੀਨੇ ਵਾਸਤੇ ਵਿਜ਼ਿਟ ਕਰ ਸਕਦੇ ਹੋ ਅਗਰ ਤੁਸੀਂ ਨੇ ਪੱਕਾ ਇੱਥੇ ਸੈਟਲ ਹੋਣਾ ਅਤੇ ਤੁਹਾਨੂੰ ਜਿਹੜੀ ਪੁਆਇੰਟ ਬੇਸ ਇਮੀਗ੍ਰੇਸ਼ਨ ਆ ਤੁਸੀਂ
ਹੈਲਥ ਕੇਅਰ ਵਰਕਰ ਵੀਜ਼ਾ, ਸਕਿੱਲ ਵਰਕਰ ਵੀਜ਼ਾ, ਬਿਜ਼ਨਸ ਵੀਜ਼ਾ, ਗਲੋਬਲ ਟੈਲੈਂਟ ਵੀਜ਼ਾ, ਵਰਲਡ ਵਾਈਡਲੀ ਸੇਮ ਇੱਕ ਹਿਸਾਬ ਦਾ ਉਹਨਾਂ ਨੇ ਕਰਤਾ ਜੀ, ਜਿਹੜਾ ਯੂਰੋਪੀਅਨ ਇਨਸੈਂਟਿਵ ਖਤਮ ਹੋ ਗਿਆ ਬ੍ਰੈਕਸਿਟ ਤੋਂ ਬਾਅਦ ਜੀ। ਬਿਲਕੁਲ, ਇਸ ਚੀਜ਼ 'ਤੇ ਇੱਕ ਜ਼ਰੂਰੀ ਸੀਗਾ ਕਿ ਆਪਾਂ ਟੱਚ ਕਰੀਏ ਕਿ ਜੀ ਕਾਫੀ ਟਾਈਮ ਹੋ ਗਿਆ ਕਿ ਬ੍ਰੈਕਸਿਟ ਤੋਂ ਬਾਅਦ ਇਸ ਚੀਜ਼ਾਂ ਦੇ ਉੱਤੇ ਗੱਲ ਨਹੀਂ ਕੀਤੀ। ਸੋ ਬਹੁਤ ਵਧੀਆ ਕਿ ਆਪਾਂ ਇਸ ਚੀਜ਼ 'ਤੇ ਟੱਚ ਕੀਤਾ। ਬਿਲਕੁਲ, ਤੁਸੀਂ ਭਾਜੀ ਸਵਾਲ ਹੋਰ ਆਉਂਦੇ ਰਹਿਣਗੇ, ਜਿਹੜਾ ਅੱਜ ਦੀ ਡੇਟ 'ਚ ਜਿਹੜਾ ਸਟੂਡੈਂਟ, ਜਿਹੜਾ ਡਿਪੈਂਡੈਂਟ ਜੀ, ਜਿਹੜੀ ਫੀਸਾਂ ਵੱਧ ਰਹੀਆਂ 16 ਜਨਵਰੀ ਨੂੰ 60% IHS ਦੀਆਂ, ਇਸ 'ਤੇ ਥੋੜ੍ਹਾ ਜਿਹਾ ਰੋਸ਼ਨੀ ਥੋੜ੍ਹੀ ਦੱਸੋ। IHS ਪਹਿਲੀ ਗੱਲ ਹੁੰਦੀ ਕੀ ਆ ਭਾਜੀ, ਜਿਹੜਾ ਵੀ ਬੰਦਾ ਇਸ ਮੁਲਕ 'ਚ ਆਉਂਦਾ ਉਹ ਇਲਾਜ ਬਿਮਾਰ ਤਾਂ ਹਰ ਬੰਦਾ ਕਦੀ ਨਾ ਕਦੀ ਹੁੰਦਾ, ਉਹਨੂੰ NHS ਨੂੰ ਖਰਚਾ ਪੈਂਦਾ, ਬਿੱਲ ਪੈਂਦਾ। ਅਤੇ ਹਕੂਮਤ ਨੇ ਇਹ ਕਾਨੂੰਨ ਰੱਖਿਆ ਸੀ ਕੁਝ ਅਰਸਿਆਂ ਪਹਿਲੇ ਤਾਂ ਫਰੀ ਹੁੰਦਾ ਸੀ, ਇਹਨਾਂ ਨੇ ਕਾਨੂੰਨ ਰੱਖਿਆ ਸੀ ਜਿਹੜਾ ਵੀ ਬੰਦਾ UK 'ਚ ਵੜੂਗਾ, ਠੀਕ ਆ, ਵਿਜ਼ਟ ਵੀਜ਼ੇ ਤੋਂ ਇਲਾਵਾ ਉਹ IHS ਫੀਸ ਦਊਗਾ। IHS ਸਟੈਂਡ ਫੋਰ ਇਮੀਗ੍ਰੇਸ਼ਨ ਹੈਲਥ ਸਰਚਾਰਜ, ਉਹ NHS ਨੂੰ ਪੈਸੇ ਦਊਗਾ, ਠੀਕ ਆ। NHS ਦੀ ਫੀਸ ਇੱਕ ਸਾਲ ਦੀ ਇੱਕ ਬੰਦੇ ਵਾਸਤੇ, ਇੱਕ ਐਪਲੀਕੈਂਟ ਵਾਸਤੇ £624 ਹੈਗੀ ਆ, 624, ਠੀਕ ਆ। 16 ਜਨਵਰੀ ਤੋਂ ਇਹ ਫੀਸ 60% ਵੱਧ ਰਹੀ ਆ, ਇਹ 1035 ਹੋ ਜਾਊਗੀ, ਮੋਰ ਦੈਨ £1000, ਵਿਚ ਇਜ਼ ਅ ਹਿਊਜ ਜੰਪ ਇਨ ਦਾ ਫੀ ਰਾਈਜ਼, ਇੱਕਦਮ ਵੱਧ ਰਹੀ ਆ। ਹਕੂਮਤ ਦਾ ਮੰਨਣਾ ਇਸ 60% ਫੀਸ ਵਧਾਉਣੇ ਨਾਲ NHS ਨੂੰ £1 billion ਤੋਂ ਜ਼ਿਆਦਾ ਪੈਸੇ ਜਮ੍ਹਾਂ ਹੋ ਜਾਵਣਗੇ, ਕਿਉਂਕਿ NHS ਥੋੜ੍ਹੀ ਕਮਜ਼ੋਰ ਹੈਗੀ ਆ, ਹਾਲੀ ਵੀ ਟਾਈਮ 'ਤੇ ਇਲਾਜ ਨਹੀਂ ਹੁੰਦਾ, ਅਪੁਆਇੰਟਮੈਂਟਾਂ ਨਹੀਂ ਮਿਲਦੀਆਂ, ਬ੍ਰਿਟਿਸ਼ ਪਬਲਿਕ ਨੂੰ ਵੀ ਕਾਫੀ ਦਿੱਕਤ ਹੈਗੀ ਆ, ਠੀਕ ਆ। ਅਤੇ ਹਕੂਮਤ ਕਹਿ ਰਹੀ ਆ ਜਿਹੜੇ ਬੰਦੇ ਬਾਹਰੋਂ ਆਉਣਗੇ ਐਟ ਦੇਅਰ ਕੋਸਟ, NHS ਨੂੰ ਹੋਰ ਮਜ਼ੀਦ ਇੰਪਰੂਵ ਕਰੀਏ, ਅਤੇ ਇਹ ਇੱਕ ਬਹੁਤ ਵੱਡੀ ਚੇਂਜਿਸ ਆ ਰਹੀ ਆ। ਜਿਹੜੇ ਬੰਦੇ ਆਪਣੇ ਵੀਜ਼ਾ ਐਕਸਟੈਂਡ ਕਰਵਾਉਣਾ ਚਾਹੁੰਦੇ, ਜਿਨ੍ਹਾਂ ਦਾ ਟਾਈਮ ਪੂਰਾ, ਉਹ 16 ਜਨਵਰੀ ਤੋਂ ਪਹਿਲੇ ਕਰ ਲਵਨ, ਅਦਰਵਾਈਜ਼ ਦੇ ਹੈਵ ਟੂ ਪੇ ਥਾਊਜ਼ੈਂਡ ਆਫ ਐਡੀਸ਼ਨਲ ਫੀਸ, ਖਾਸ ਕਰ ਜਿਹੜੇ 2.5 ਸਾਲਾਂ ਦੇ ਵੀਜ਼ਿਆਂ 'ਤੇ ਅੱਗੇ। ਜ਼ਬੀਰ ਜੀ ਇੱਕ ਹੋਰ ਕਾਲ ਜ਼ਰੂਰ ਜੁੜ ਚੁੱਕੇ ਜੀ, ਆਪਾਂ ਦੇਖਦੇ ਕੀ ਕਹਿਣਾ ਚਾਹੁੰਦੇ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡੇ ਸ਼ੋਅ ਵਿੱਚ ਜੀ। ਸਤਿ ਸ਼੍ਰੀ ਅਕਾਲ, ਹਾਂਜੀ, ਤੁਸੀਂ ਆਪਣਾ ਸਵਾਲ ਪੇਸ਼ ਕਰੋ, ਜ਼ਬੀਰ ਜੀ ਸੁਣ ਰਹੇ ਜੀ। ਭਾਜੀ ਮੇਰੇ ਕੋਲ ਇੰਡੀਅਨ ਪਾਸਪੋਰਟ ਆ, ਮੇਰੇ ਬੱਚੇ ਕੋਲ ਬ੍ਰਿਟਿਸ਼ ਪਾਸਪੋਰਟ ਆ, ਮੈਂ ਫਰਾਂਸ ਜਾਣਾ ਚਾਹੁੰਦਾ, ਮੈਨੂੰ ਉਹਦੇ ਲਈ ਕੀ ਕਰਨਾ ਚਾਹੀਦਾ? ਸਾਰੀ ਭਾਜੀ ਤੁਹਾਡੇ ਕੋਲ ਬ੍ਰਿਟਿਸ਼ ਪਾਸਪੋਰਟ ਹੈਗਾ, ਕਿਹੜਾ ਹੈਗਾ? ਨਹੀਂ, ਮੇਰੇ ਬੱਚੇ ਕੋਲ। ਤੇ ਤੁਹਾਡੇ ਕੋਲ ਕਿਹੜਾ ਪਾਸਪੋਰਟ ਹੈਗਾ? ਮੇਰੇ ਕੋਲ ਇੰਡੀਅਨ ਪਾਸਪੋਰਟ ਹੈ, ਮੈਂ ਵੀਜ਼ਾ ਲਵਾਇਆ। ਤੁਸੀਂ 2.5 ਸਾਲ ਦੇ ਵੀਜ਼ੇ 'ਤੇ ਹੈਗੇ? ਹਾਂਜੀ। ਅੱਛਾ ਭਾਜੀ, ਬੜੀ ਸਿੱਧੀ ਜਿਹੀ ਗੱਲ ਆ, ਅਗਰ ਤੁਸੀਂ 2.5 ਸਾਲਾਂ ਦੇ ਵੀਜ਼ੇ 'ਤੇ ਹੋ ਤੇ ਤੁਸੀਂ 10 ਸਾਲਾਂ ਦੇ ਰੂਟ 'ਤੇ ਅੱਗੇ, ਠੀਕ ਆ? ਹਾਂਜੀ। ਤੇ ਤੁਸੀਂ ਨਹੀਂ, ਹਾਂਜੀ, ਮੈਂ ਫਰਾਂਸ ਨੂੰ ਲੈ ਕੇ ਜਾਣਾ ਚਾਹੁੰਦਾ ਆਪਣੇ ਨਾਲ, ਮੈਂ ਫਰਾਂਸ ਦਾ ਵੀਜ਼ਾ ਲਵਾਇਆ। ਅੱਛਾ, ਤੇ ਭਾਜੀ ਤੁਸੀਂ ਫਿਰ ਸ਼ੈਂਗਨ ਵੀਜ਼ਾ ਅਪਲਾਈ ਕਰ ਲਓ, ਮਿਲ ਜਾਊਗਾ ਤੁਹਾਨੂੰ। ਮੈਨੂੰ ਮਿਲ ਗਿਆ, ਪਰ ਮੈਂ ਬੱਚੇ ਨੂੰ ਨਾਲ ਲੈ ਕੇ ਜਾਣਾ, ਮੈਨੂੰ ਆਪਣੀ ਵਾਈਫ ਤੋਂ ਪਰਮਿਸ਼ਨ ਲੈਣੀ ਪਊਗੀ ਕਿ ਨਹੀਂ? ਜੀ, ਲੈਣੀ ਪਊਗੀ ਪਰਮਿਸ਼ਨ, ਬਿਲਕੁਲ। ਤੁਹਾਨੂੰ ਏਅਰਪੋਰਟ 'ਤੇ ਵੀ ਦਿੱਕਤ ਹੋ ਸਕਦੀ ਆ, ਹਾਂਜੀ, ਲੈਣੀ ਪਊਗੀ ਪਰਮਿਸ਼ਨ। ਉਹਦਾ ਕੀ ਪ੍ਰੋਸੈਸ ਹੈ? ਹਾਂਜੀ, ਉਹਦਾ ਪ੍ਰੋਸੈਸ ਇਹ ਹੈਗਾ, ਇੱਕ ਸਟੈਚੂਟਰੀ ਡੈਕਲਰੇਸ਼ਨ, ਇੱਕ ਐਫੀਡੇਵਿਟ ਬਣਾਉਣਾ ਪਊਗਾ, ਕੋਈ ਵਕੀਲ ਉਹਨੇ ਸਾਈਨ ਕਰੇ ਕਿ ਤੁਸਾਂ ਦੀ ਵਾਈਫ ਨੂੰ ਕੋਈ ਇਤਰਾਜ਼ ਨਹੀਂ ਆ ਕਿ ਤੁਸਾਂ ਦੇ ਬੱਚੇ ਫਰਾਂਸ ਤੁਸਾਂ ਨਾਲ ਜਾ ਰਹੇ ਨੇ। ਓਕੇ, ਠੀਕ ਆ, ਐਫੀਡੇਵਿਟ ਬਣਾਉਣਾ ਪਊਗਾ ਜੀ, ਇੱਕ ਜਿਹਨੂੰ ਆਪਾਂ ਸਟੈਚੂਟਰੀ ਡੈਕਲਰੇਸ਼ਨ ਐਫੀਡੇਵਿਟ ਕਹੀਦਾ, ਅਤੇ ਕੋਈ ਵੀ ਵਕੀਲ ਸਾਈਨ ਕਰ ਦੂ ਕਿ ਤੁਸਾਂ ਦੀ ਵਾਈਫ ਨੂੰ, ਤੁਸਾਂ ਦੀ ਵਾਈਫ 'ਤੇ ਤੁਸੀਂ ਜਾਓਗੇ ਵਕੀਲ ਦੇ ਸਾਹਮਣੇ ਸਾਈਨ ਕਰੋਗੇ, ਸਿੰਪਲ ਜਿਹਾ ਪ੍ਰੋਸੈਸ ਹੈਗਾ, ਕੋਈ ਦਿੱਕਤ ਨਹੀਂ ਹੈਗੀ ਆ। ਠੀਕ ਹੈ, ਥੈਂਕ ਯੂ ਜੀ, ਥੈਂਕ ਯੂ ਜੀ ਬਹੁਤ। ਸੋ ਜ਼ਬੀਰ ਜੀ, ਇੱਕ ਡਾਕੂਮੈਂਟ ਬਣਾਉਣਾ ਪਊਗਾ ਜੀ, ਕਿ ਜਿਹਦੇ ਵਿੱਚ ਪੇਰੈਂਟਸ, ਮਦਰ ਐਂਡ ਫਾਦਰ ਦੀ ਸਾਈਨ ਹੋਊਗੀ ਕਿ ਕਲਮ ਜੀ? ਜਿਹੜੇ ਪੇਰੈਂਟਸ ਅੱਗੇ ਦੋਨੋਂ ਬੱਚਿਆਂ ਦੇ, ਦੋਨੋਂ ਸਾਈਨ ਕਰਨਗੇ ਜੀ, ਖਾਸ ਕਰ ਮਦਰ ਕਰੂਗੀ, ਕਿਉਂਕਿ ਮਦਰ ਕੰਸੈਂਟ ਇਜਾਜ਼ਤ ਦੇ ਰਹੀ ਆ ਕਿ ਇਸ ਬੰਦੇ ਦੇ ਨਾਲ, ਇਸ ਪਿਓ ਦੇ ਨਾਲ ਇਹ ਬੱਚੇ ਜਾ ਸਕਦੇ ਨੇ ਟਰੈਵਲ ਕਰ, ਅਦਰਵਾਈਜ਼ ਏਅਰਪੋਰਟ 'ਤੇ ਦਿੱਕਤ ਪੈ ਸਕਦੀ ਆ ਜੀ। ਠੀਕ ਹੈ, ਸੋ ਉਹਦੇ ਵੀਜ਼ੇ ਦੇ ਵਿੱਚ ਰਿਫਿਊਜ਼ ਹੀ ਹੋਊਗਾ, ਐਂਟਰੀ ਰਿਫਿਊਜ਼ ਕਰ ਸਕਦੇ ਨੇ? ਹਾਂਜੀ, ਜਹਾਜ਼ ਵਾਲੇ ਜਹਾਜ਼ 'ਤੇ ਚੜ੍ਹਨ ਨਹੀਂ ਦੇਵਣਗੇ। ਠੀਕ ਹੈ ਜੀ, ਅਤੇ ਜਿਹੜਾ ਤੁਸੀਂ ਗੱਲ ਕਰ ਰਹੇ ਸੀਗੇ 60% ਜਿਹੜੇ NHS ਦੇ, IHS ਮਿਲਗੇ ਜੀ, IHS ਜਿਹੜੀ ਇਮੀਗ੍ਰੇਸ਼ਨ ਹੈਲਥ ਸਰਚਾਰਜ ਜਿਹੜੀ ਵੱਧ ਰਹੀ ਆ, ਅਤੇ ਜਿਹੜੇ ਜਿਹੜੇ ਜਿਸ ਤਰ੍ਹਾਂ ਭਾਈ ਸਾਹਿਬ ਨੇ ਆਖਿਆ ਇਹ 2.5 ਸਾਲਾਂ ਦੇ ਵੀਜ਼ੇ 'ਤੇ, ਇਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੋਊਗੀ, ਕਿਉਂਕਿ ਇਹਨਾਂ ਨੇ 2.5 ਸਾਲ ਦਾ ਵੀਜ਼ਾ ਲੈਣਾ ਔਰ ਫੀਸ ਜਿਹੜੀ 60% ਵੱਧ ਰਹੀ ਆ, ਅਤੇ ਅਗਰ ਫੀਸ ਤੁਸਾਂ ਦੀ 624 ਇੱਕ ਸਾਲ ਦੀ ਆ ਤਾਂ 1035 ਹੋ ਜਾਊਗੀ, ਅਤੇ ਇਮੈਜਿਨ ਅਗਰ 3 ਸਾਲ ਦਾ ਵੀਜ਼ਾ ਹੋਵੇ ਤਕਰੀਬਨ £1000 ਇੱਕ ਬੰਦੇ ਦੀ ਵੱਧ ਰਹੀ ਆ, ਅਗਰ ਫੈਮਿਲੀ 3 ਬੰਦੇ ਹੋਵਨ ਤਾਂ £3000 ਸਟੇਟ ਅਵੇ ਵੱਧ ਜਾਊਗਾ 16 ਜਨਵਰੀ ਤੋਂ ਬਾਅਦ। ਅਤੇ ਇਸ ਪ੍ਰੋਗਰਾਮ ਦੇ ਥਰੂ ਅਰਦਾਸ ਆ, ਜਿਹੜੇ ਲੋਕ ਜਿਨ੍ਹਾਂ ਦਾ ਵੀਜ਼ਾ ਡਿਊ ਹੋਗਾ ਜਾਂ ਜਿਨ੍ਹਾਂ ਦਾ ਟਾਈਮ ਪੂਰਾ ਹੋ ਗਿਆ ਔਰ ਜਿਹੜੇ ਅਪਲਾਈ ਕਰਨ ਦੇ ਹੱਕਦਾਰ ਅੱਗੇ, 16 ਜਨਵਰੀ ਤੋਂ ਪਹਿਲੇ ਅਪਲਾਈ ਕਰੋ ਤਾਂ ਕਿ ਤੁਹਾਨੂੰ £1000 ਫੀਸਾਂ ਦੀ ਮੱਦ 'ਚ ਹੋਮ ਆਫਿਸ ਨੂੰ ਨਾ ਦੇਣਾ ਪਵੇ। ਜ਼ਬੀਰ ਜੀ ਇੱਕ ਕੋਲਰ ਜੁੜ ਚੁੱਕੇ ਸਾਡੇ ਨਾਲ ਦੇ, ਆਪਾਂ ਦੇਖੂਗੇ ਕਿ ਕੀ ਕਹਿਣਾ ਚਾਹੋਗੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸ਼ੋਅ ਦੇ ਵਿੱਚ ਜੀ। ਜ਼ਬੀਰ ਜੀ, ਤੁਹਾਡੇ ਕੁਐਸਚਨ ਲਈ ਹਾਂਜੀ ਪੇਸ਼ ਕਰੋ ਜੀ।
जी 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 मैं मारिया पाकिस्तान से आई इंद्र यूके स्टूडेंट वीजे पे। जी जी मेरा एक क्वेश्चन सर जुबैर से है। जी जी बोले सुन रहा हूँ जी। जी के मैं तो एज अ स्टूडेंट यहाँ पे आई थी मगर कुछ कॉम्प्लिकेशंस की वजह से ना मैं अपने स्टडी कंटिन्यू कर रख सकी कुछ पर्सनल इश्यू जो मैं कॉल पे नहीं बता सकती मगर मेरे जो स्टूडेंट मेरे जो हस्बैंड आए थे साथ डिपेंडेंट तो उनका भी जो है ना वीजा स्विच हुआ है यूके से हमने करवाया है मगर मेरा एक क्वेश्चन ये था कि क्या मेरा जो है वो वीजा ये यूके से स्विच हो जाएगा। अच्छा थैंक यू मारिया जी थैंक्स कॉलिंग फ्रॉम पाकिस्तान आई बिलीव। अच्छा 17 जुलाई का रूल ये कहता है जो स्टूडेंट्स अपनी कोर्स फिनिश डेट तक नहीं पहुंचते अगर आपकी स्टडी ख़त्म हो रही है लेट से 15 जनवरी को 15 जनवरी से पहले आप स्विच आउट नहीं कर सकते तो अगर आपकी कैश की जो डेट है जो लेट से 15 जनवरी है उसके बाद आप स्विच कर सकती हैं उससे पहले स्विच नहीं कर सकती ठीक है। दूसरी इसका आंसर ये है अगर आपके हस्बैंड का डिपेंडेंट का वीज़ा स्विच हो गया है अगर डिपेंडेंट का वीज़ा स्विच हो गया है तो आपको पाकिस्तान वापस जाना पड़ेगा वहाँ से हो सकता है। लेकिन अगर आपका बच्चा आपके साथ है और आपके जाने की वजह से बच्चे की जो वेल बीइंग है जिसे हम लॉ में सेक्शन 55 कहते हैं वो अफेक्ट मुतासर होती है तो फिर मे बी और मोस्ट लाइकली आपको वीज़ा विद इन यूके में मिल सकता है फिर 17 जुलाई का रूल अप्लाई नहीं होता। आई वुड से टू यू कि आप हमें ऑफिस में बेशक डायरेक्ट कॉन्टैक्ट करें क्योंकि ये बड़ा कॉम्प्लिकेटेड सा इशू है ये सिर्फ आपके साथ नहीं है। 17 जुलाई के बाद होम ऑफिस ने स्टूडेंट को रिस्ट्रिक्ट कर दिया है स्विच आउट करने से तो आई पर्सनली वुड से क्योंकि ये बड़ा एक सेंसिटिव एक बड़ा एक डेलिकेट सा इशू है तो आप हमें डायरेक्ट कॉन्टैक्ट बेशक स्टूडियो से नंबर लेके कर सकते हैं एंड वी विल प्लान और एडवाइज अकॉर्डिंगली लाइक वी सेड के होम ऑफिस के रूल ऐसे बदल रहे हैं तेज़ी के साथ जिसमें कुछ अच्छे वकील भी हैं कुछ बहुत अच्छे वकील नहीं हैं। अगर वकील की एक छोटी सी भी नेगलिजेंस या गलती की वजह से आपका पूरा होम ऑफिस के साथ जो वीज़े का सेक्शन 3C या कंटिन्यूटी है ख़राब हो सकती है। आई ऑलवेज से और इस प्रोग्राम के थ्रू भी कहता हूँ कि मेक श्योर आप रेगुलेटेड जो प्रॉपर वकील हैं उनके पास जाएँ जो बैरिस्टर्स हैं सोलिसिटर्स हैं उनके पास जाएँ या जो OISC के एडवाइज़र हैं जिनको प्रॉपर एक्सपीरियंस हो जिनके पास प्रॉपर डिग्रियां हो जो बरसात की मेंढकों की तरह सिर्फ इमिग्रेंट से पैसे बटोरने के लिए हैं उनके पास ना जाएं। एज अ सोलिसिटर एज अ रिस्पॉन्सिबल सोलिसिटर आई हैव सीन हंड्रेड ऑफ केसेस जहां पे इमिग्रेंट्स जो आते हैं नए नए बंदों के पास जाते हैं मेरा चाचा उन्हें जानता मेरा मामा जानता इनने पहले एक दो केसेस करवाए जी वो सारे अभी फंस चुके हैं दे बीन विक्टिम ऑफ दिस दिस बैड और पोर एडवाइस। माइग्रेशन कमेटी जो मेरे हाथ में पकड़ी हुई है ठीक है जो 15 दिसंबर को आई है इसमें माइग्रेशन कमेटी ने भी इस चीज़ का बताया है कि यू गॉट टू बी वेरी केयरफुल एट द कॉस्ट ऑफ इमिग्रेंट्स ठीक है लोगों के वीज़े ख़राब हो रहे हैं। होम ऑफिस इज़ वेरी माइंडफुल कि जो गलत एडवाइज़े देते हैं जो इमिग्रेशन का धंधा कर रहे हैं एट द कॉस्ट ऑफ न्यूली अराइव माइग्रेंट उन पे भी होम ऑफिस ट्रैप करी है स्पेशली हेल्थ एंड केयर वीजा सेक्टर में। सो सारे दर्शकों को भी बेनती एक हैगी है कि जेडे भी अपा लॉयर जा सोलिसिटर वर्तने रिसर्च जरूर करके एग्जैक्टली फिर जाया करो कि मेक श्योर दैट रेगुलेटेड बाय द करेक्ट अथॉरिटी। आई ऑलवेज से इवन इफ यू कम टू माय ऑफिसेस चेक माय ट्रैक रिकॉर्ड चेक माय रेपुटेशन चेक माय नेचर ऑफ केसेस जो मैं करता हूँ फिर आपका एतमाद बने फिर आए ये ना सोचें कि मेरा भाई आपको जानता है मेरा अंकल जानता है डोंट प्लीज डोंट बिकॉज मुझे अपने काम पे यकीन है आई नो व्हाट आई एम डूइंग तब आए मेरे पास एंड आई विल से टू एवरीबॉडी थ्रू दिस चैनल द होल पॉइंट वी डू दिस शो लाइव वेयर वी स्प्रेड द नॉलेज नॉलेज या किसी की गलत बंदे के पास ना जाए एक गलत मिस्टेक एक गलत वीजा एप्लीकेशन खत्म कर देगा। आई विल टेल यू समथिंग इंटरेस्टिंग मैक कमेटी में इट इज वेरी इंटरेस्टिंग रिपोर्ट मैं कहूंगा जो पढ़े लिखे हैं जरूर पढ़ें। हुकूमत ने यह भी कहा है साथ तो साथ कि जो वर्क परमिट लेके आते हैं एम्प्लॉयर हैज अ मोर पावर ऑन एम्प्लॉयज
तो वो उसको अब्यूज भी कर रहे हैं अपने एम्प्लॉयज को जी। तो उन्होंने कहा कि हुकूमत को इस द्वारे दे शुड हैव टेक सम एक्शन अगेंस्ट द एम्प्लॉयर कि उनको अब्यूज ना करें। इस एस्पेक्ट में देखा जावे कि अब्यूज ना होवे एम्प्लॉयज दा जिहड़े नवे आउंदे आ इंडिया तो पाकिस्तान नाइजीरिया। दे कॉल इट बाउंड लेबर, दे कॉल ऑफ मॉडर्न स्लेवरी एंड दे नेम इट सो मेनी डिफरेंट डिफरेंट थिंग्स क्योंकि एम्प्लॉयर अब्यूज भी कर रहा है। तो आई मीन देयर आर सो मेनी थिंग्स, हम एक घंटे में वी माइट नॉट एबल टू कवर ऑल द थिंग्स, बट व्हाट वी आर ट्राइंग टू से दैट अपने कान आंखें खुली रख के करें। इट्स अ वन ऑफ इन्वेस्टमेंट, इफ अ वन ऑफ डिसीजन एंड इट कैन मेक और ब्रेक योर लाइफ। सो साढ़े को एक कॉलर जुड़ चुके जी, आप सुनोगे कि कहना चाहते जी। सत श्री अकाल जी, स्वागत है जी शो दे विच जी। हाँ जी सत श्री अकाल जी, जमेल साहब नाल गल माड़ी जी करनी है जी। जी जी पुछो भाजी। हाँ जी वकील साहब, एक माड़ी जिहा क्वेश्चन करना आ जी। सत श्री अकाल। तो मैं पुछना सी जेडे यूरोप तो पेरेंट्स आए हो आ यूरोप तो पेंशन लेंदे आ है ना जी जी। सो मेरे ख्याल काम भी करी जांदे आ उहनां दा की बणू। अच्छा भाजी, ਤੁਸੀਂ ਅਗਰ ਯੂਰਪੀਅਨ ਹੋ, ਤੁਸਾਂ ਦੇ ਪੇਰੈਂਟਸ ਯੂਰਪ ਤੋਂ ਆਏ, ਠੀਕ ਆ, ਤੇ ਉਹਨਾਂ ਵਾਸਤੇ ਵੀਜ਼ੇ ਦਾ ਰੂਟ ਖੁੱਲ੍ਹਾ ਪਿਆ, ਠੀਕ ਆ। ਜਿਹੜੇ ਯੂਰਪੀਅਨ ਵਿਅਕਤੀ ਹੈਗੇ, ਉਹਨਾਂ ਦੇ ਪੇਰੈਂਟਸ, ਬੱਚੇ ਜਾਂ ਉਹਨਾਂ ਦੇ ਜਿਹੜੇ ਘਰ ਵਾਲੇ, ਜਿਹੜੀ ਵਾਈਫ ਜਾਂ ਹਸਬੈਂਡ ਜੋ ਵੀ ਆ, ਉਹ ਉਹਨਾਂ ਵਾਸਤੇ ਰੂਟ ਬੰਦ ਨਹੀਂ ਹੋਇਆ ਹਾਲੀ। ਤੇ ਉਹਨਾਂ ਦੇ ਪੈਨਸ਼ਨਸ ਬਾਰੇ ਵੀ ਪੁੱਛ ਰਹੇ ਸੀ। ਨਹੀਂ ਨਹੀਂ ਨਹੀਂ, ਮੈਂ ਪੈਨਸ਼ਨ ਬਾਰੇ ਕਹਿ ਰਿਹਾ, ਜਿਹੜੇ ਪੇਰੈਂਟਸ ਪੈਨਸ਼ਨ ਲੈ ਰਹੇ ਆ ਉਹਨਾਂ ਦਾ ਕੀ ਬਣੂਗਾ? ਭਾਜੀ ਪੈਨਸ਼ਨ ਦੇ ਮੁਤਾਬਿਕ DWP ਇਹ ਕਹਿ ਰਹੀ ਆ ਕਿ ਪੈਨਸ਼ਨ ਅਗਰ ਉਹ UK 'ਚ ਘੱਟੋ ਘੱਟ 3 ਸਾਲ ਗੁਜ਼ਾਰਨ, ਇਹਨੂੰ ਕਹਿੰਦੇ ਨੇ ਹੈਬਿਚੁਅਲ ਰੈਜੀਡੈਂਸੀ ਟੈਸਟ, UK ਵਿੱਚ ਆਵਣ, ਥੋੜ੍ਹਾ ਜਿਹਾ ਸਮਾਂ ਬਿਤਾਵਣ, 2 ਸਾਲ ਵੀ ਹੋ ਸਕਦਾ, 3 ਸਾਲ ਵੀ ਹੋ ਸਕਦਾ, ਉਸ ਤੋਂ ਬਾਅਦ ਅਗਰ ਉਹ ਪੈਨਸ਼ਨ ਦੇ ਵਾਸਤੇ ਐਲੀਜੀਬਲ ਹੈਗੇ, ਨੋਰਮਲੀ 65 ਤੋਂ ਉੱਤੇ ਮਿਲਦੀ ਆ, ਫਿਰ ਉਹ ਅਪਲਾਈ ਕਰ ਸਕਦੇ ਹਨ। ਆਪਾਂ ਨੇ 2-3 ਸਾਲ ਪਹਿਲੇ ਜਿਹੜੇ ਨਵੇਂ ਯੂਰਪੀਅਨ ਦੇ ਜਿਹੜੇ ਪੇਰੈਂਟਸ ਆਉਂਦੇ ਸੀ, ਉਹਨਾਂ ਨੂੰ ਦੇ ਰਹੀ ਸੀ ਪੈਨਸ਼ਨ, ਲੇਕਿਨ ਰੀਸੈਂਟਲੀ ਆਪਾਂ ਨੇ ਰਿਫਿਊਜ਼ਲ ਦੇਖੇ ਕਿ ਨਹੀਂ ਦੇ ਰਹੀ ਪੈਨਸ਼ਨ। ਉਹ ਕਹਿ ਰਹੇ ਕਿ ਤੁਸੀਂ ਹੈਬਿਚੁਅਲ ਰੈਜੀਡੈਂਸ ਟੈਸਟ ਪਾਸ ਨਹੀਂ ਕਰ ਰਹੇ, ਠੀਕ ਆ। ਹੈਬਿਚੁਅਲ ਰੈਜੀਡੈਂਸੀ ਟੈਸਟ ਦਾ ਮਤਲਬ ਤੁਸੀਂ ਆਓ, ਥੋੜ੍ਹਾ ਜਿਹਾ ਇੱਥੇ ਸਮਾਂ ਬਿਤਾਓ ਜਾਂ ਕੰਮ ਕਰੋ, ਨੈਸ਼ਨਲ ਇੰਸ਼ੋਰੈਂਸ ਕੰਟਰੀਬਿਊਸ਼ਨ ਪੇ ਕਰੋ, ਫਿਰ ਪੈਨਸ਼ਨ ਦੇਵਾਂਗੇ। ਇਹਨੇ ਕਿ ਕੱਲ੍ਹ ਤੁਸੀਂ ਇੱਥੇ ਆ ਜਾਓ ਔਰ ਪਰਸੋਂ ਪੈਨਸ਼ਨ ਅਪਲਾਈ ਕਰੋ। ਥੋੜ੍ਹੇ ਜਿਹਾ ਮਾਹੌਲ ਵੀ ਦੇਖੋ, ਸਟੇ ਹੇਅਰ ਫੋਰ ਲਿਟਲ ਵਾਈਲ, ਵਰਕ ਵੀ ਕਰੋ। ਉਹ ਇਹ ਨਹੀਂ ਚਾਹੁੰਦੇ ਕਿ ਸਿੱਧਾ ਆ ਕੇ ਤੁਸੀਂ ਗਵਰਨਮੈਂਟ ਦੇ ਬੈਨੀਫਿਟ 'ਤੇ ਆ ਕੇ ਪੈਸੇ ਲੈਣਾ ਸ਼ੁਰੂ ਕਰ ਦਿਓ, ਥੋੜ੍ਹਾ ਜਿਹਾ ਸਮਾਂ ਬਿਤਾਓ। ਯੈਸ, ਕਈਆਂ ਲੋਕਾਂ ਨੂੰ ਮਿਲੀ ਆ, ਅਸੀਂ ਖੁਦ ਵੀ ਕਈਆਂ ਨੂੰ ਪੈਨਸ਼ਨ ਦਿਲਾਈ ਆ, ਲੇਕਿਨ ਕਈਆਂ ਲੋਕਾਂ ਨੂੰ ਰੀਸੈਂਟਲੀ ਨਹੀਂ ਮਿਲ ਰਹੀ ਪੈਨਸ਼ਨ। ਉਹ ਕਹਿ ਰਹੇ ਕਿ ਹੈਬਿਚੁਅਲ ਰੈਜੀਡੈਂਸੀ ਟੈਸਟ ਨਹੀਂ ਪਾਸ ਕਰ ਰਹੇ। ਸੋ ਜ਼ੁਬੇਰ ਜੀ, ਥੋੜ੍ਹਾ ਟਾਈਮ ਰਹਿ ਗਿਆ ਆਪਣੇ ਸ਼ੋਅ ਦਾ ਜੀ, ਜੀ ਸ਼ੁਡ ਵੀ ਜਸਟ ਰੈਪ ਅਪ ਵਿਦ ਜਿਹੜੇ ਆਪਣੇ 5 ਪੁਆਇੰਟ ਜਿਹੜੇ ਹੋਮ ਆਫਿਸ ਨੇ ਰਿਲੀਜ਼ ਕੀਤੇ ਆ ਜੀ? ਵੀ ਕੈਨ ਡੂ ਸੋ ਇਨਡੀਡ ਭਾਜੀ। ਨਾਲੋ ਨਾਲ ਆਪਾਂ ਇਹ ਵੀ ਅਰਦਾਸ ਕਰੀਏ ਕਿ ਕਮਿਊਨਿਟੀ ਵਿੱਚ ਜਿਹੜੇ ਸਾਡੇ ਯੂਰਪੀਅਨ ਭੈਣ ਭਾਈ ਹਨ ਜਾਂ ਜਿਹੜੇ ਇੰਡੀਆ ਤੋਂ, ਪਾਕਿਸਤਾਨ, ਜਿੱਥੇ ਜਿੱਥੇ ਸੁਣਦੇ ਵਾਲੇ ਲੋਕ ਅੱਗੇ, ਉਹਨਾਂ ਦਾ ਕੋਈ ਵੀ ਜਿਹੜਾ ਹੌਟ ਇਸ਼ੂ ਜਾਂ ਕੰਸਰਨ ਹੋਊ, ਉਹ ਪ੍ਰੋਗਰਾਮ ਵਿੱਚ ਪ੍ਰੋਗਰਾਮ ਤੋਂ ਪਹਿਲੇ ਸਾਨੂੰ ਦੱਸ ਸਕਦੇ ਹਨ। ਵਟ ਵੀ ਕੈਨ ਡੂ ਫੋਰ ਦੈਮ, ਆਪਾਂ ਉਹਨਾਂ ਵਾਸਤੇ ਇੱਕ ਕਸਟਮਾਈਜ਼ ਪ੍ਰੋਗਰਾਮ ਪੇਸ਼ ਕਰ ਸਕਦੇ ਹਾਂ ਔਰ ਉਹਨਾਂ ਦੇ ਸਵਾਲਾਂ ਦੇ ਜਵਾਬ ਦੇ ਸਕਦੇ ਹਾਂ। ਬਿਲਕੁਲ ਜੀ, ਤੁਸੀਂ ਆਪਣੇ ਸੋਸ਼ਲ ਮੀਡੀਆ ਦੇ ਥੱਲੇ ਵੀ ਤੁਸੀਂ ਲਿਖ ਸਕਦੇ ਆਪਣੇ ਕੁਐਸਚਨਸ ਅਤੇ ਅਗਲੇ ਐਗਜੈਕਟਲੀ ਉਹ ਅਨਦਰ ਥਿੰਗ ਟੂ ਇੰਟਰੈਕਟ ਅਵਰ ਆਡੀਅੰਸ, ਆਪਣੇ ਲੋਕ ਦਾ ਹੋਲ ਪੁਆਇੰਟ, ਆਪਣੀ ਮਸ਼ਹੂਰੀ ਕਰਨਾ ਅਤੇ ਇੱਕ ਅਲੱਗਾ ਗੱਲ ਆ, ਸਿਰਫ ਮਸ਼ਹੂਰੀ ਨਹੀਂ ਕਰਨਾ, ਲੋਕਾਂ ਦੇ ਸਵਾਲ ਹਨ PBC ਦੇ ਚੈਨਲ 'ਤੇ Sky 775 'ਤੇ ਆਪਣਾ ਕੁਐਸਚਨ ਰੱਖਣ ਜਾਂ TV ਚੈਨਲ 'ਤੇ ਪੇਸ਼ ਕਰ ਦੇਵਣ। ਅਤੇ ਅਗਰ ਕੋਈ ਚੀਜ਼ ਕਲੀਅਰ ਨਹੀਂ ਹੋਈ, ਕਿਉਂਕਿ ਪ੍ਰੋਗਰਾਮ ਦਾ ਸਮਾਂ ਬੜਾ ਲਿਮਿਟਿਡ ਜਿਹਾ ਹੁੰਦਾ, ਇਟ ਇਜ਼ ਨੋਟ ਈਜ਼ੀ ਆਲ ਦਾ ਟਾਈਮ ਟੂ ਆਨਸਰ ਵਟ ਐਵਰ ਰੀਜ਼ਨ, ਅਤੇ ਆਪਾਂ ਦੁਬਾਰਾ ਵੀ ਦੇ ਸਕਦੇ ਹਾਂ। ਅਤੇ ਆਪਾਂ ਚਾਹੁੰਦੇ ਹਾਂ ਕਿ ਲੋਕ ਸਾਡੇ ਨਾਲ ਜੁੜੇ ਰਹਿਣ, ਕਮਿਊਨਿਟੀ ਸਾਡੇ ਨਾਲ ਜੁੜੀ ਰਹੇ, ਲੋਕਾਂ ਦੇ ਸਾਡਾ ਜਿਹੜਾ ਕੀਮਤੀ ਸਮਾਂ ਕੱਟ ਕੇ ਤੁਸਾਂ ਦਾ ਸਾਡੇ ਦਾ ਬਹਿਣਾ, ਉਹਨੂੰ ਭਰਪੂਰ ਉਹਦਾ ਫਾਇਦਾ, ਉਹਦਾ ਆਨੰਦ ਮਿਲੇ, ਉਹਦਾ ਫਾਇਦਾ ਵੀ ਮਿਲੇ, ਇਨਫੋਰਮੇਸ਼ਨ ਕਰੈਕਟ ਮਿਲੇ ਕਿ ਉਹ ਆਪਣੀ ਇਨਫੋਰਮੇਸ਼ਨ ਨੂੰ ਲੈ ਕੇ ਆਪਣਾ ਕੁਛ ਕਰ ਸਕਣ ਜੀ। ਸੋ PBC ਦੇ ਦਰਸ਼ਕਾਂ ਨੂੰ ਥੈਂਕ ਯੂ ਆ ਕਿ ਉਹ ਦੇਖ ਸਕੇ ਆਪਣੇ ਸ਼ੋਅ। ਅਤੇ ਜ਼ੁਬੇਰ ਜੀ ਸਾਡੇ ਨਾਲ ਨੋਟ ਦਿਸ ਨੈਕਸਟ ਵੀਕ ਪਰ ਉਸ ਤੋਂ ਆਫਟਰ ਉਹ ਸਾਡੇ ਨਾਲ ਜੁੜੂਗੇ ਐਵਰੀ 2 ਵੀਕਸ ਸੋ ਐਵਰੀ ਫੋਰਟਨਾਈਟਲੀ ਉਹ ਸਾਡੇ ਨਾਲ ਜੁੜੂਗੇ ਅਤੇ ਸ਼ੋਅ ਦੇ ਵਿੱਚ।
ਸੋ ਥੈਂਕ ਯੂ ਸਾਰੇ ਪੀ ਬੀ ਸੀ ਦੇ ਦਰਸ਼ਕਾਂ ਨੂੰ। ਜ਼ਬੀਰ ਜੀ ਆਪ ਜੀ ਦਾ ਵੀ ਧੰਨਵਾਦ ਜੀ ਕਿ ਤੁਸੀਂ ਸ਼ੋਅ ਦੇ ਵਿੱਚ ਆਏ ਅਤੇ ਇਨਫੋਰਮੇਸ਼ਨ ਇੰਨੀ ਨਵੀਂ ਨਵੀਂ ਇਨਫੋਰਮੇਸ਼ਨ ਲੈ ਕੇ ਆਏ ਜੀ। ਸਾਰਿਆਂ ਨੂੰ ਸਾਡੇ ਵੱਲੋਂ ਜੀ ਸਤਿ ਸ਼੍ਰੀ ਅਕਾਲ। ਥੈਂਕ ਯੂ।